जस टीवी देख रहे हो तुसी, मैं केपी सिंह तुहाडा स्वागत करता। इंडिया फिट भी चाहिए, इंडिया हिट भी चाहिए। ये फिट तो हिट इंडिया बनेगा किवें? बहुत सारे सवाल यहोजे है, पर इन्होंने सवालों के विचाले कौमी खेड दिहाड़े मौके उन्होंने सूरवीरों उन्होंने जवानों उन्होंने नौजवानों उन्होंने खिडारियों सलाम करना बनता जिन्होंने देश की फिटनेस लिए काम किया। उन्होंने चाहे आपके लिए काम किया, पर वो सारा सरनामा देश के हिस्से आता जिन्हें इंडिया को फिट करने की कोशिश की है, तो हर पैमाने फिट करने की कोशिश की है। उन्होंने सारे असं सलाम करते हैं। मेजर ध्यान चंद जिन्होंने हाकी का जादूगर कहा जाता, जिन्हें नाम से जिन्हें जन्म दिहाड़े से ये कौमी खेड दिहाड़ा मनाया जाता है, उन्होंने भी सलाम करता है इंडिया, जिन्होंने हर लालच को ठुकरा दिता, सिर्फ अपने देश लई हाकी खेडी, तो उस हाकी दे विच जादूगरी इहो जी दित्ती, तो अज उस जादूगरी नूं इंडिया नतमस्तक हो रहा है। बहुत सारे सवाल इहो जे है कि इंडिया फिट किवें होवे ते हिट किवें होवे। प्रधानमंत्री नरेंद्र मोदी फिट इंडिया दा मुहिम दा आगाज़ करते हैं, तो इस आगाज़ के विचाले साडा सवाल इक्को होवेगा, फिट इंडिया दा रोडमैप की होवे। फिट इंडिया अच्छ बहस क्यों कर रहे हैं? टू द पॉइंट हुए, तुम पॉइंट टू पॉइंट दस दिए। कौमी खेड दिहाड़े मौके मुल्क भर में फिटनेस से बहस छिड़की है, देश भर में कई थान समारोह हुए, खिडारियों को सलाम किया गया, सम्मानित भी किया गया, मेजर ध्यानचंद याद किया गया। दिल्ली के इंदिरा गांधी स्टेडियम में केंद्र सरकार ने एक समागम किया, उस समागम में रंगारंग प्रोग्राम हुए, बॉलीवुड सितारे भी आए थे, खेड सितारे भी आए थे, सारे वर्गों ने हाजिरी भरी है। पीएम मोदी ने फिट इंडिया मुहिम का आगाज़ कर दिया, इस मौके फिट रहेगा इंडिया तो हिट रहेगा इंडिया का नारा भी दे दिया गया। यह नारा हकीकत की जमीन तक किमें उतरेगा, सवाल बहुत सारे है। पीएम मोदी ने कहा फिटनेस जन अंदोलन बनना चाहिए, यानी कि घर घर की मुहिम लोगों की मुहिम बननी चाहिए, फिटनेस शब्द नहीं तंदुरुस्त सेहत की शर्त हैगी है, ये भी प्रधानमंत्री मोदी ने कहा। प्रधानमंत्री मोदी ने क्या किया पहला सुन लिए। हमारे उन युवा खिलाड़ियों को बधाई देने का भी है जो निरंतर दुनिया के मंच पर तिरंगे की शान को नई बुलंदी दे रहे हैं। बैडमिंटन हो, टेनिस हो, एथलेटिक्स हो, बॉक्सिंग हो, कुश्ती हो या फिर दूसरे खेल, हमारे खिलाड़ी हमारी उम्मीदों और आकांक्षाओं को नए पंख लगा रहे हैं। स्पोर्ट्स का सीधा नाता है फिटनेस से, लेकिन आज जिस फिट इंडिया मूवमेंट की शुरुआत हुई है उसका विस्तार स्पोर्ट्स से भी बढ़कर के आगे जाने का है। फिटनेस एक शब्द नहीं है बल्कि स्वस्थ और समृद्ध जीवन की एक जरूरी शर्त है। फिर धीरे धीरे टेक्नोलॉजी बदली, आधुनिक साधन आए और व्यक्ति का पैदल चलना कम हो गया, फिजिकल एक्टिविटी कम हो गई और अब स्थिति क्या है, टेक्नोलॉजी ने हमारी ये हालत कर दी है कि हम चलते कम है और वही टेक्नोलॉजी हमें गिन गिन के बताती है कि आज आप इतने स्टेप्स चले, अभी 5000 स्टेप नहीं हुए, 2000 स्टेप नहीं हुए। देश को प्रेरित करने का नाम ही फिट इंडिया मूवमेंट है और ये कोई सरकारी मूवमेंट नहीं है। सरकार तो एक कैटलिक एजेंट के रूप में इस विषय को आगे बढ़ाएगी, लेकिन एक प्रकार से हर परिवार का एजेंडा बनना चाहिए, ये हर परिवार की चर्चा का विषय बनना चाहिए। एक लगन का होना भी उतना ही जरूरी है। जब एक पर्पज के साथ, पैशन के साथ हम काम करते हैं, आगे बढ़ते हैं, तो सफलता हमारे कदम चुमने के लिए तैयार हो जाती है। एजेंडा बनना चाहिए था। इस एजेंडे के विचाले सवाल क्यों पूछा जाएगा, वड्डा सवाल यह पूछा जाएगा इस डिबेट के विच, कौमी खेड दिहाड़े मौके फिट इंडिया मूवमेंट ना मोदी किस नूं हिट करके, इस सवाल पर बहस करांगे। पैनल साडा मौजूद है, तुहाडा तारुफ करा रहे हैं, गुरबख्श सिंह संधू,
ਕੌਮੀ ਕੋਚ ਨੇ ਬਾਕਸਿੰਗ ਤੇ ਦਰੋਣਾਚਾਰਿਆ ਅਵਾਰਡੀ ਨੇ ਤੇ ਗੁਰਬਖਸ਼ ਸਿੰਘ ਸੰਧੂ ਹਰਾਂ ਦਾ ਬਹੁਤ ਲੰਬਾ ਤਜਰਬਾ ਹੈਗਾ। ਇਹਨਾਂ ਨੇ ਦੇਸ਼ ਨੂੰ ਵੱਡੇ ਵੱਡੇ ਬਾਕਸਰ ਦਿੱਤੇ ਆ, ਮੁੱਕੇਬਾਜ਼ ਦਿੱਤੇ, ਉਹਨਾਂ ਵਿੱਚ ਵਿਜੇਂਦਰ ਸਿੰਘ ਦਾ ਨਾਮ ਵੀ ਸ਼ਾਮਿਲ ਹੈਗਾ। ਇਹਨਾਂ ਦੇ ਹੋਰ ਖਿਡਾਰੀ ਵੀ ਜਿਹਨਾਂ ਨੇ ਕੌਮਾਂਤਰੀ ਪੱਧਰ 'ਤੇ ਨਾਮ ਨਾਲ ਖੱਟਿਆ ਹੈਗਾ, ਉਹਨਾਂ ਦਾ ਜ਼ਿਕਰ ਸੰਧੂ ਕੋਚ ਸਾਹਿਬ ਖੁਦ ਵੀ ਕਰ ਦੇਣਗੇ। ਕੋਚ ਸਾਹਿਬ ਤੁਹਾਨੂੰ ਬਹੁਤ ਮੁਬਾਰਕਾਂ ਕੌਮੀ ਖੇਡ ਦਿਹਾੜੇ ਮੌਕੇ ਅਤੇ ਤੁਹਾਡਾ ਸਵਾਗਤ ਵੀ ਆ। ਜਗਰੂਪ ਸਿੰਘ ਜਰਖੜ ਖੇਡ ਪੱਤਰਕਾਰ ਦੇ ਤੌਰ 'ਤੇ ਵਿਚਰਦੇ ਨੇ, ਖੇਡ ਪ੍ਰਮੋਟਰ ਦੇ ਤੌਰ 'ਤੇ ਵਿਚਰਦੇ ਨੇ, ਇੱਕ ਓਲੰਪਿਕ, 4 ਹਾਕੀ ਦੇ ਵਰਲਡ ਕੱਪ, ਇਸ ਤੋਂ ਇਲਾਵਾ ਚੈਂਪੀਅਨਸ ਟਰਾਫੀ, ਹੋਰ ਇਹੋ ਜਿਹੇ ਕਈ ਕੌਮਾਂਤਰੀ ਪੱਧਰ ਦੇ ਟੂਰਨਾਮੈਂਟ ਕਵਰ ਕਰ ਚੁੱਕੇ ਆ। ਇਹਨਾਂ ਨੂੰ ਸਮਝ ਹੈ ਕੀ ਆ ਕਿ ਫਿੱਟ ਇੰਡੀਆ ਹੋਵੇ ਤਾਂ ਹੋਵੇ ਕਿਵੇਂ, ਅਤੇ ਇਸ ਸਭ ਦੇ ਲਈ ਹਿੱਟ ਹੋਣ ਦੇ ਲਈ ਕੀ ਕੁਛ ਕਰਨਾ ਚਾਹੀਦਾ ਹੈਗਾ। ਜਗਰੂਪ ਸਿੰਘ ਜਰਖੜ ਤੁਹਾਡਾ ਬਹੁਤ ਸਵਾਗਤ ਹੈ, ਖੇਡ ਨੀਤੀ ਬਾਰੇ ਵੀ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਵਿਕਰਮ ਬਾਵਾ ਭਾਰਤੀ ਜਨਤਾ ਪਾਰਟੀ ਦੇ ਬੁਲਾ ਰਹੇ ਆ, ਯੂਥ ਨੇ, ਇਸ ਕਰਕੇ ਇਹਨਾਂ ਨੂੰ ਇੱਥੇ ਸੱਦਿਆ, ਪਤਾ ਲੱਗੇ ਕਿ ਯੂਥ ਕੀ ਸੋਚਦਾ ਹੈਗਾ ਅਤੇ ਇਹ ਮੂਵਮੈਂਟ ਦੇ ਨਾਲ ਕੀ ਹੈ ਜਿਹੜਾ ਇੰਡੀਆ ਫਿੱਟ ਹੋ ਜਾਵੇਗਾ ਉਹ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਰੋਡ ਮੈਪ ਹੈ ਕੀ ਹੈ। ਵਿਕਰਮ ਬਾਬਾ ਤੁਹਾਡਾ ਬਹੁਤ ਸਵਾਗਤ ਹੈ। ਡਾਕਟਰ ਪਹਿਲਾ ਗਰਗ, ਸਾਬਕਾ ਰਜਿਸਟਰ ਬਾਫਰੀ ਯੂਨੀਵਰਸਿਟੀ ਆਫ ਹੈਲਥ ਸਾਇੰਸਿਸ, ਸਿਹਤ ਮਾਮਲਿਆਂ ਦੇ ਬਾਰੇ ਚੰਗੀ ਤਰ੍ਹਾਂ ਜਾਣਦੇ, ਇਹਨਾਂ ਨੂੰ ਪਤਾ ਬੱਚੇ ਸਾਡੇ ਕਿੰਨੇ ਤੰਦਰੁਸਤ ਹੈ, ਬੱਚੇ ਮਰਦੇ ਕਿੰਨੇ ਪਏ ਹੈਗੇ ਆ, ਅਤੇ ਬੱਚੇ ਭੁੱਖਮਰੀ ਦਾ ਸ਼ਿਕਾਰ ਕਿਵੇਂ ਹੁੰਦੇ ਆ, ਅਤੇ ਨੌਜਵਾਨ ਆ ਜਿਹੜਾ ਸਾਡਾ ਕਿੱਧਰ ਨੂੰ ਜਾ ਰਿਹਾ ਹੈਗਾ, ਅਤੇ ਇਸ ਸਭ ਦੇ ਵਿਚਾਲੇ ਫਿੱਟ ਇੰਡੀਆ ਦਾ ਸਵਾਲ ਹੈ ਜਿਹੜਾ ਉਹਨਾਂ ਦੇ ਅੱਗੇ ਕਿੰਨਾ ਮਹੱਤਵਪੂਰਨ ਹੈ, ਇਹ ਡਾਕਟਰ ਪਹਿਲਾ ਗਰਗ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਗਰਗ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਡਾਕਟਰ ਜਗਵੰਤ ਸਿੰਘ ਇਕੋਨਮਿਸਟ ਨੇ, ਅਰਥਸ਼ਾਸਤਰੀ ਤੌਰ 'ਤੇ ਸਾਡੇ ਨਾਲ ਮੌਜੂਦ ਰਹਿਣਗੇ। ਡਾਕਟਰ ਜਗਵੰਤ ਸਿੰਘ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ, ਜਦੋਂ ਜੇਬ ਵਿੱਚ ਪੈਸੇ ਨਾ ਹੋਣ ਤਾਂ ਫਿੱਟ ਕਿਵੇਂ ਰਿਹਾ ਜਾ ਸਕਦਾ, ਜਦੋਂ ਜੇਬ ਵਿੱਚ ਪੈਸੇ ਨਾ ਹੋਣ ਤਾਂ ਹਿੱਟ ਕਿਵੇਂ ਰਿਹਾ ਜਾ ਸਕਦਾ, ਜੋ ਨੌਕਰੀ ਚਲੀ ਜਾਵੇ ਤਾਂ ਫਿੱਟ ਅਤੇ ਹਿੱਟ ਦੇ ਸਵਾਲ ਨੂੰ ਅਸੀਂ ਦਰੁਸਤ ਕਰਾਂਗੇ ਕਿਵੇਂ, ਡਾਕਟਰ ਜਗਵੰਤ ਸਿੰਘ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਜਗਵੰਤ ਸਿੰਘ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾ ਸਵਾਲ ਕੋਚ ਸਾਹਿਬ ਤੁਹਾਨੂੰ ਕਰਨਾ ਚਾਹੂੰਗਾ, ਸੰਧੂ ਕੋਚ ਸਾਹਿਬ, ਜਿਹੜਾ ਫਿੱਟ ਇੰਡੀਆ ਮੂਵਮੈਂਟ ਹੈ, ਮਿਸਟਰ ਮੋਦੀ ਨੇ ਅੱਜ ਜਿਹੜੀ ਗੱਲ ਕਹੀ ਹੈ ਕੀ ਹੈ, ਇਸ ਸਭ ਦੇ ਵਿਚਾਲੇ ਬਤੌਰ ਕੋਚ ਬਤੌਰ ਖਿਡਾਰੀ ਤੁਸੀਂ ਕੀ ਸੋਚਦੇ ਹੋ? ਮੈਂ ਬਤੌਰ ਕੋਚ ਇਸ ਤੋਂ ਬਹੁਤ ਪ੍ਰਭਾਵਿਤ ਹਾਂ, ਔਰ ਮੈਂ ਜਿੱਥੇ ਜਿੱਥੇ ਵੀ ਗਿਆ, ਜਿਵੇਂ ਮੈਂ ਜਰਮਨੀ 'ਚ ਪੜ੍ਹਿਆ ਔਰ ਉੱਥੇ ਇਹ ਮੂਵਮੈਂਟ ਬਿਲਕੁਲ ਲਾਗੂ ਸੀਗੀ, ਔਰ ਇਹ ਜਿਹੜੀ ਮੂਵਮੈਂਟ ਹੁਣ ਸ਼ੁਰੂ ਹੋਈ ਆ ਇਹਦੇ ਲਈ ਜਿਹੜਾ ਪਰਪਸ ਪਿੱਛੇ ਲੱਗ ਰਿਹਾ ਹੈ ਉਹ ਇਹ ਆ ਕਿ ਪੂਰਾ ਦੇਸ਼ ਜਿਹੜਾ ਸਿਹਤਮੰਦ ਹੋਵੇ ਔਰ ਤੰਦਰੁਸਤ ਹੋਵੇ। ਔਰ ਜਦੋਂ ਇਹ ਸਵੇਰੇ ਜੋ ਇਹਨਾਂ ਨੇ ਫਿੱਟ ਮੂਵਮੈਂਟ ਚਲਾਈ ਹੈ, ਇਹ ਇਹਦੇ ਨਾਲ ਜਦੋਂ ਜਿਹੜੇ ਲੋਕ ਇਹ ਐਕਸਰਸਾਈਜ਼ ਜਾਂ ਜਿੰਨਾ ਟਾਈਮ ਇਹ ਕਰਨਗੇ, ਤੁਸੀਂ ਇਹ ਦੇਖੋਗੇ ਕਿ ਇਹਨਾਂ ਦਾ ਹਰ ਸਾਈਡ 'ਤੇ ਫਾਇਦਾ ਹੋਏਗਾ। ਈਵਨ ਅਗਰ ਤੁਸੀਂ ਇਹਨਾਂ ਦੇ ਕੰਮਕਾਰ ਦਾ ਲਾਓ, ਉਹਦੇ ਵਿੱਚ ਇਹਨਾਂ ਦਾ ਵਾਧਾ ਹੋਏਗਾ, ਵਧੇਗੀ। ਅਗਰ ਇਹਨਾਂ ਦਾ ਪੜ੍ਹਾਈ ਲਿਖਾਈ ਦਾ ਦੇਖੋਗੇ ਉਹ ਵਧੇਗੀ। ਔਰ ਇਹ ਐਕਸਪੈਰੀਮੈਂਟ ਕੁਛ ਦੇਸ਼ਾਂ ਨੇ ਕੀਤੇ ਵੀ ਨੇ ਕਿ ਜਿਹੜੇ ਲੋਕ ਫਿੱਟ ਇੰਡੀਆ ਦੇ ਨਾਲ ਫਿੱਟ ਰੱਖਦੇ ਨੇ ਆਪਣੇ ਆਪ ਨੂੰ, ਉਹਨਾਂ ਦਾ ਆਊਟਪੁੱਟ ਹਰ ਸਾਈਡ 'ਤੇ ਜ਼ਿਆਦਾ ਹੁੰਦਾ, ਅਤੇ ਇਹ ਇੱਕ ਸਾਰੇ ਦੇਸ਼ ਲਈ ਹੀ ਬਹੁਤ ਲਾਭਦਾਇਕ ਹੈ। ਯੂਥ ਤੋਂ ਲੈ ਕੇ ਹਰ ਉਮਰ ਦੇ ਬਜ਼ੁਰਗ ਤੱਕ ਜਿਹੜਾ ਕੁਛ ਵੀ ਕਰ ਸਕਦਾ ਹੈ। ਮੂਵਮੈਂਟ ਨਾਲ ਇੰਡੀਆ ਫਿੱਟ ਹੋ ਜਾਊਗਾ, ਬਿਲਕੁਲ ਫਿੱਟ ਹੋਏਗਾ ਜਦੋਂ ਆਪਾਂ ਇਸ ਮੂਵਮੈਂਟ ਦੇ ਵਿੱਚ ਜੋ ਉਹਨਾਂ ਨੇ ਕਿਹਾ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਆਪਣੀ ਫਿਟਨੈਸ ਦਾ ਮਤਲਬ ਉਹ ਸਪੋਰਟਸ ਵਾਲੀ ਫਿਟਨੈਸ ਨਹੀਂ ਹੈਗੀ, ਜਿਹੜੀ ਨੋਰਮਲ ਹੈਲਥ ਫਿਟਨੈਸ ਹੈ ਉਹ ਬਿਲਕੁਲ ਹਰ ਇਨਸਾਨ ਚਾਹੇਗੀ। ਔਰ ਤਾਂ ਹੋ ਗਈ ਨਾ ਕੋਚ ਸਾਹਿਬ, ਜਦੋਂ ਸਾਡੀਆਂ ਸਿਹਤ ਸੇਵਾਵਾਂ ਦਰੁਸਤ ਹੋਣਗੀਆਂ, ਜੋ ਸਾਡੇ ਖੇਡ ਸਟੇਡੀਅਮ ਉਹਨਾਂ ਵਿੱਚ ਢਾਂਚੇ ਦਰੁਸਤ ਹੋਣਗੇ, ਜਦੋਂ ਜੇਬ ਵਿੱਚ ਪੈਸੇ ਹੋਣਗੇ, ਜੋ ਰੁਜ਼ਗਾਰ ਤੁਹਾਡੇ ਕੋਲ ਹੋਊਗਾ, ਚਿਹਰੇ 'ਤੇ ਚਮਕ ਹੋਊਗੀ, ਫਿਟਨੈਸ ਤਾਂ ਆਪਣੇ ਆਪ ਆ ਜਾਂਦੀ ਕੋਚ ਸਾਹਿਬ। ਇਸੇ ਤਰੀਕੇ ਇੱਕ ਕਹਾਵਤ ਵੀ ਕਹੀ ਜਾਂਦੀ ਆ ਕਿ ਜਿਹੜਾ ਬੰਦਾ ਤਕੜਾ ਆ ਉਹਦੇ ਵਿੱਚ ਕਿਸੇ ਇੱਕ ਚੀਜ਼ ਦੀ ਲੋੜ ਨਹੀਂ ਹੈਗੀ। ਜਦੋਂ ਬੰਦਾ ਐਕਸਰਸਾਈਜ਼ ਕਰੂਗਾ, ਫਿੱਟ ਰਹੂਗਾ, ਉਹਨੂੰ ਦਵਾਈ ਦੀ ਲੋੜ ਨਹੀਂ। ਇਹ ਚੀਜ਼ਾਂ ਜ਼ਰੂਰੀ ਨੇ, ਇਹ ਨਹੀਂ ਕਿ ਬਿਲਕੁਲ ਨਹੀਂ, ਜ਼ਰੂਰੀ ਨੇ, ਬਟ ਇਹ ਜਿਹੜੀ ਚੀਜ਼ ਹੈ ਇਹ ਬਹੁਤ ਮਦਦ ਕਰੇਗੀ। ਔਰ ਤੁਸੀਂ ਦੇਖੋਗੇ ਜਦੋਂ ਆਪਾਂ ਪ੍ਰੋਪਰ ਰੈਗੂਲਰ ਐਕਸਰਸਾਈਜ਼ ਕਰਨ ਲੱਗੇ, ਜਿਹੜੀਆਂ ਛੋਟੀਆਂ ਮੋਟੀਆਂ ਬਿਮਾਰੀਆਂ ਤੁਹਾਨੂੰ ਲੱਗਦੀਆਂ ਨੇ ਉਹ ਤੁਹਾਡੇ ਤੋਂ ਬਹੁਤ ਦੂਰ ਚਲੀਆਂ ਜਾਣਗੀਆਂ। ਔਰ ਦੂਜੀ ਗੱਲ ਮੈਂ ਤੁਹਾਨੂੰ ਕਹਾਂ, ਯੂਥ ਲਈ ਇੰਨੀ ਕੁ ਜ਼ਿਆਦਾ ਬੈਨੀਫਿਟ ਆ। ਫੋਰ ਐਗਜ਼ਾਮਪਲ, ਇੱਕ ਛੋਟਾ ਜਿਹਾ ਤੁਹਾਨੂੰ ਐਗਜ਼ਾਮਪਲ ਦੇਣਾ ਕਿ ਪਿੰਡ ਏਰੀਏ ਵਿੱਚ ਜਾਂ ਆਮ, ਮੇਰੇ ਮੁਤਾਬਕ ਜਿਹੜਾ ਸ਼ਾਮ ਦਾ ਟਾਈਮ ਆ 4 ਤੋਂ 8 ਵਜੇ ਦਾ ਬੜਾ ਖਤਰਨਾਕ ਟਾਈਮ ਆ, ਜਦੋਂ ਬੱਚੇ ਇੱਧਰ ਉੱਧਰ ਲੱਗਦੇ ਆ। ਜੇ ਉਹ 4 ਤੋਂ 8 ਟਾਈਮ ਵਿੱਚ ਅਸੀਂ ਉਹਨਾਂ ਬੱਚਿਆਂ ਨੂੰ ਸੰਭਾਲ ਸਕਦੇ ਹਾਂ, ਉਹ ਬੱਚੇ ਸਾਡੇ ਕਿਸੇ ਨਾ ਕਿਸੇ ਗਰਾਊਂਡ ਵਿੱਚ, ਜਿਹਦੇ ਮੇਰੇ ਨਾਲ ਸ਼ਾਇਦ ਸਹਿਮਤ ਹੋਣਗੇ, ਮੈਂ ਭਾਈ ਸਾਹਿਬ ਦਾ ਇਹਨਾਂ ਨੂੰ ਫੋਲੋ ਕਰਦਾ ਔਰ ਮੈਂ ਦੇਖਦਾ ਉੱਥੇ ਇਹਨਾਂ ਨੇ ਜਿਹੜੇ ਪਿੰਡ ਦੇ ਵਿੱਚ ਬੱਚਿਆਂ ਨੂੰ ਆਪਣੇ ਗਰਾਊਂਡਾਂ ਵਿੱਚ ਲਾਇਆ ਹੋਇਆ, ਉਹ ਬਹੁਤ ਵੱਡੀ ਉਪਲਬਧੀ ਆ। ਮੈਨੂੰ ਇਹ ਯਾਦ ਆ ਕਿ ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀਗਾ, ਉਦੋਂ ਸੁਵਿਧਾ ਨਹੀਂ ਸੀ ਹੁੰਦੀਆਂ, ਇਕੁਪਮੈਂਟ ਨਹੀਂ ਸੀ ਹੁੰਦੀਆਂ ਸਾਡੇ ਪਿੰਡ ਦੇ ਵਿੱਚ। ਆਰਨ ਹੁੰਦੀ ਹੈ ਸੀ ਇੱਕ ਲੋਹੇ ਦੀ, ਜਿਹੜੀ ਉਹ ਤਰਖਾਣ ਉਹਨੂੰ ਮਾਰਿਆ ਕਰਦੇ ਸੀ, ਉਹਨੂੰ ਸਿੱਟਿਆ ਕਰਦੇ ਸੀ ਔਰ ਸਾਰੇ ਪਿੰਡ 'ਚ ਰੌਲਾ ਪੈਂਦਾ ਸੀ ਵੀ ਉਹਨਾਂ ਦਾ ਮੁੰਡਾ ਜ਼ਿਆਦਾ ਸਿੱਟ ਗਿਆ।
ਉਹ ਮੇਰੇ ਪਰਿਵਾਰ ਨੂੰ ਤਕਲੀਫ ਹੋ ਜਾਂਦੀ ਸੀ। ਅਸੀਂ ਸਾਰਾ ਪਿੰਡ ਉਸ ਫਿਟਨੈਸ ਲਹਿਰ ਦੇ ਮਗਰ ਲੱਗਿਆ ਹੁੰਦਾ ਸੀ। ਅਸੀਂ ਪਿੰਡ ਪੇਂਡੂ ਗੇਮਾਂ ਖੇਡਦੇ ਸੀ, ਕੋਈ ਕਬੱਡੀ ਲੱਗਿਆ ਹੁੰਦਾ ਸੀ, ਕੋਈ ਕਿਤੇ ਲੱਗਿਆ ਹੁੰਦਾ ਸੀ। ਹੁਣ ਤੁਸੀਂ ਪੰਜਾਬ ਦੇ ਵਿੱਚ ਦੀ ਨਿਕਲੋ, ਬੜਾ ਰੇਅਰ ਤੁਹਾਨੂੰ ਦ੍ਰਿਸ਼ ਮਿਲੂਗਾ ਕਿ ਜਿੱਥੇ ਬੱਚੇ ਆਮ ਖੇਡਾਂ ਫੁੱਟਬਾਲ ਹਾਕੀ ਖੇਡ ਰਹੇ ਨੇ। ਹਾਂ ਬਿਲਕੁਲ, ਕ੍ਰਿਕਟ ਜ਼ਰੂਰ ਖੇਡਦੇ ਤੁਹਾਨੂੰ ਮਿਲ ਜਾਣਗੇ, ਲੇਕਿਨ ਬਾਕੀ ਖੇਡਾਂ ਦੇ ਵਿੱਚ ਬਹੁਤ ਰੇਅਰ ਆ। ਅਤੇ ਮੈਂ ਉਹਨਾਂ ਲੋਕਾਂ ਨੂੰ ਸਲਿਊਟ ਕਰਦਾ ਜਿਨ੍ਹਾਂ ਲੋਕਾਂ ਨੇ ਆਪਣੀਆਂ ਰਵਾਇਤੀ ਖੇਡਾਂ ਜਾਂ ਹੋਰ ਖੇਡਾਂ ਓਲੰਪਿਕ ਡਿਸਿਪਲਿਨ ਚਲਾਏ ਹੋਏ ਨੇ, ਜਿਵੇਂ ਜਰਖੜ ਸਾਹਿਬ ਨੇ ਚਲਾਏ ਨੇ, ਜਾਂ ਮੈਂ ਹੋਰ ਹੀ ਬਹੁਤ ਲੋਕ ਨੇ ਪਰ ਜਿਨ੍ਹਾਂ ਨੂੰ ਮੈਂ ਜਾਣਦਾ। ਸਿੱਧੂ ਬ੍ਰਦਰਸ ਨੇ ਚੱਕਰ ਪਿੰਡ ਵਿੱਚ, ਉਹਨਾਂ ਨੇ ਵੀ ਆਪਦੇ ਪਿੰਡ ਵਿੱਚ ਕੰਮ ਚਲਾਇਆ ਹੋਇਆ, ਔਰ ਉਹਨਾਂ ਦੀਆਂ ਕੁੜੀਆਂ ਵਰਲਡ 'ਚੋਂ ਮੈਡਲ ਲੈ ਕੇ ਆਈ ਹੈ ਹੁਣ, ਔਰ ਯੂਥ ਵਰਲਡ ਚੈਂਪੀਅਨ 'ਚੋਂ ਚੈਂਪੀਅਨਸ਼ਿਪ ਗੋਲਡ ਮੈਡਲ ਲੈ ਕੇ ਆਈ ਹੈ। ਤਾਂ ਇਹ ਬਹੁਤ ਜ਼ਰੂਰੀ ਚੀਜ਼ ਆ ਜਿਹੜੀ ਹੈ, ਇਹ ਸਪੋਰਟਸ ਦੀ ਔਰ ਹੈਲਥ ਦੀ ਬੇਸ ਆ। ਚਲੋ ਠੀਕ ਆ, ਆਪਣੇ ਚਾਰ ਕੁਆਟਰ ਹੋਣਗੇ, ਕੁਛ ਸਮਾਂ ਵਾਪਸ ਆ ਰਿਹਾ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਬਹੁਤ ਸਾਰੇ ਸਵਾਲ ਇਹੋ ਜਿਹੇ ਹੈਗੇ ਆ ਜਿਹੜੇ ਤੁਹਾਡੇ ਜਹਿਨ ਵਿੱਚ, ਸਾਡੇ ਜਹਿਨ ਵਿੱਚ ਹੈਗੇ ਆ, ਦੇਸ਼ ਦਾ ਨੌਜਵਾਨ ਕੀ ਸੋਚਦਾ ਹੈਗਾ। ਪ੍ਰਧਾਨ ਮੰਤਰੀ ਮੋਦੀ ਨੇ ਇੱਕ ਫਿੱਟ ਇੰਡੀਆ ਮੂਵਮੈਂਟ ਕਹਿ ਦਿੱਤੀ ਕਿ ਮੂਵਮੈਂਟ ਦੇ ਨਾਲ ਇੰਡੀਆ ਫਿੱਟ ਹੋ ਸਕਦਾ, ਹੋਰ ਜਿਹੜੀਆਂ ਜ਼ਰੂਰੀ ਚੀਜ਼ਾਂ ਹੈਗੀਆਂ, ਕਸਰਤ ਕਰਨ ਦੇ ਨਾਲ ਇਕੱਲਾ ਇੰਡੀਆ ਫਿੱਟ ਜੇ ਹੋ ਸਕਦਾ ਹੁੰਦਾ ਤਾਂ ਸ਼ਾਇਦ ਅਸੀਂ ਕਦੇ ਅਨਫਿੱਟ ਹੁੰਦੇ ਨਾ, ਮਿਸਫਿੱਟ ਹੁੰਦੇ ਨਾ। ਅਸੀਂ ਅਨਫਿੱਟ ਸ਼ਬਦ ਤਾਂ ਵਰਤੇ, ਮਿਸਫਿੱਟ ਸ਼ਬਦ ਅਸੀਂ ਕਦੇ ਨਹੀਂ ਵਰਤੇ ਗਏ, ਕਈ ਚੀਜ਼ਾਂ ਮਿਸਫਿੱਟ ਵੀ ਹੋ ਜਾਂਦੀਆਂ। ਬ੍ਰੇਕ ਤੋਂ ਵਾਪਸ ਆ ਕੇ ਸਾਰੇ ਸਵਾਲ ਹੋਣਗੇ। ਜ਼ਰੂਰ ਸਵਾਲ ਇੱਕੋ ਪੁੱਛ ਰਿਹਾ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਇਸ ਡਿਬੇਟ ਦੇ ਵਿੱਚ, ਕੌਮੀ ਖੇਡ ਦਿਹਾੜੇ ਮੌਕੇ ਫਿੱਟ ਇੰਡੀਆ ਮੂਵਮੈਂਟ ਨਾਲ ਮੋਦੀ ਕਿਸ ਨੂੰ ਹਿੱਟ ਕਰਨਗੇ। ਇਸ ਸਵਾਲ 'ਤੇ ਅਸੀਂ ਵਾਪਸ ਆਏ ਹਾਂ। ਵਿਕਰਮ ਬਾਬਾ, ਮੂਵਮੈਂਟ ਦੇ ਨਾਲ ਇੰਡੀਆ ਫਿੱਟ ਹੋਜੂਗਾ? ਸਭ ਤੋਂ ਪਹਿਲਾਂ ਅੱਜ ਦੇ ਇਸ ਬਹੁਤ ਵੱਡੇ ਦਿਹਾੜੇ 'ਤੇ ਮੈਂ ਲੈਜੈਂਡਰੀ ਹਾਕੀ ਪਲੇਅਰ ਧਿਆਨ ਚੰਦ ਜੀ ਨੂੰ ਯਾਦ ਕਰਦਾ, ਉਹਨਾਂ ਨੂੰ ਨਮਨ ਕਰਦਾ, ਔਰ ਦੂਸਰਾ ਇੱਥੇ ਸਾਡੇ ਜਿਹੜੇ ਯੂਥ ਨੇ, ਪੀ ਵੀ ਸੰਧੂ ਹੋ ਗਏ ਜਾਂ ਮਾਨਸੀ ਜੋਸ਼ੀ ਪੈਰਾਲੰਪਿਕ ਜਿਹੜੇ ਉਹਨਾਂ ਨੇ ਉਪਲਬਧੀਆਂ ਜਿਹੜੀਆਂ ਪਾਈਆਂ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਔਰ ਇੱਥੇ ਬੜੇ ਸੀਨੀਅਰ ਪੈਨਲ ਜਿਹੜੇ ਹੈਗੇ ਨੇ ਸਪੋਰਟਸ ਤੋਂ, ਜਰਨਲਿਜ਼ਮ ਤੋਂ, ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ, ਔਰ ਸਭ ਤੋਂ ਜ਼ਿਆਦਾ ਮੁਬਾਰਕਬਾਦ ਮੈਂ ਦੇਵਾਂਗਾ ਦੇਸ਼ ਵਾਸੀਆਂ ਨੂੰ ਜਿਨ੍ਹਾਂ ਨੇ ਇੱਕ ਪੂਰਨ ਬਹੁਮਤ ਦੀ ਸਰਕਾਰ ਦੇ ਕੇ ਇੱਕ ਇਹੋ ਜਿਹਾ ਪ੍ਰਧਾਨ ਮੰਤਰੀ ਸਾਨੂੰ ਦਿੱਤਾ ਜਿਹੜਾ ਕਿ ਦੇਸ਼ ਦੀ ਹਰ ਕ੍ਰਿਤੀ ਨੂੰ, ਜਿਹੜੀ ਸਮਾਜ ਦੀ ਕ੍ਰਿਤੀ ਉਹਨੂੰ ਖਤਮ ਕਰਨ ਲਈ, ਹਰ ਵਰਗ ਦੇ ਲਈ ਕੰਮ ਕਰਨ ਲਈ ਅੱਗੇ ਆਉਂਦੇ ਹੈਗੇ ਆ। ਅਤੇ ਅੱਜ ਉਹਨਾਂ ਨੇ ਇੱਕ ਬਹੁਤ ਹੀ ਇੱਕ ਵੱਡੀ ਮੂਵਮੈਂਟ ਨੂੰ ਜਿਹੜਾ ਹੈਗਾ ਇੱਕ ਸ਼ੁਰੂਆਤ ਕੀਤੀ ਹੈਗੀ, ਫਿੱਟ ਇੰਡੀਆ ਮੂਵਮੈਂਟ, ਜਿਹਦੇ ਵਿੱਚ ਮੈਂ ਇਹ ਤੁਹਾਨੂੰ 100% ਕਹਿ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਸ ਮੂਵਮੈਂਟ ਦਾ ਅਸਰ ਤੁਹਾਨੂੰ ਦਿਖੂਗਾ, ਔਰ ਹਰ ਬੱਚੇ ਨੌਜਵਾਨ 'ਤੇ ਜਿਹੜਾ ਹੈਗਾ ਇਹਦਾ ਅਸਰ ਦਿਖੇਗਾ। ਇਹ ਮੂਵਮੈਂਟ ਦੀ ਜਿਹੜੀ ਹੈਗੀ ਨੀਡ ਆਫ ਦ ਆਰ ਸੀਗੀ, ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜਿੱਥੇ ਜਵਾਨੀ ਜਿਹੜੀ ਹੈਗੀ ਨਸ਼ਿਆਂ ਵਿੱਚ ਰੁਲ ਰਹੀ ਹੈਗੀ ਹੈ, ਜਿਮ ਦੇ ਵਿੱਚ ਜਿਹੜਾ ਮੂਵਮੈਂਟ ਮਾਰਕੀਟਿੰਗ ਤਾਂ ਨਹੀਂ ਬਣ ਕੇ ਰਹਿ ਜਾਊਗੀ? ਨਹੀਂ, ਮਾਰਕੀਟਿੰਗ ਬਿਲਕੁਲ ਨਹੀਂ ਬਣੇਗੀ, ਇੱਕ ਇੱਕ ਜਾਗਰੂਕਤਾ ਅਭਿਆਨ ਕੈਂਪੇਨ ਮੈਂ ਕਹਿ ਸਕਦਾ। ਇਹ ਬਹੁਤ ਜ਼ਰੂਰੀ ਸੀਗੀ, ਅਸੀਂ ਆਪਣੀ ਲਾਈਫ ਦੇ ਵਿੱਚ ਇੰਨੇ ਉਲਝੇ ਹੋਏ ਹਾਂ ਕਿ ਆਪਣਾ ਅਸੀਂ ਸਿਹਤ ਦਾ ਧਿਆਨ ਨਹੀਂ ਦੇ ਰਹੇ। ਮੈਂ ਚੰਡੀਗੜ੍ਹ ਦੀ ਗੱਲ ਕਰਦਾ, ਚੰਡੀਗੜ੍ਹ ਦੇ ਵਿੱਚ ਹਰ 93 ਬੰਦੇ ਨੂੰ ਡਾਇਬਟੀਜ਼ ਹੈ, ਇੰਨੇ ਖੂਬਸੂਰਤ ਪਾਰਕ ਨੇ, ਇੰਨਾ ਕੁਛ ਹੈਗਾ, ਪਰ ਲੋਕ ਘਰੋਂ ਬਾਹਰ ਨਹੀਂ ਨਿਕਲਦੇ, ਸਿਹਤ ਦਾ ਧਿਆਨ ਨਹੀਂ ਰੱਖਦੇ। ਜੇ ਦੇਸ਼ ਦੇ ਵਿੱਚ ਅਸੀਂ ਦੇਸ਼ ਨੂੰ ਅੱਗੇ ਹੋਰ ਸਟਰੋਂਗ ਬਣਾਉਣਾ ਆ, ਯੂਥ ਅਤੇ ਇੱਥੇ ਦੇ ਜਿਹੜੇ ਦੇਸ਼ ਵਾਸੀ ਨੇ ਸਾਡੇ, ਉਹ ਫਿੱਟ ਹੋਣਗੇ ਤਾਂ ਹੀ ਇੰਡੀਆ ਜਿਹੜਾ ਹਿੱਟ ਹੋਏਗਾ। ਜਗਰੂਪ ਸਿੰਘ ਜਰਖੜ ਜੀ, ਜੀ ਤੁਸੀਂ ਖੇਡ ਪੱਤਰਕਾਰ ਹੋ, ਤੁਹਾਡੀ ਕਲਮ ਬੜਾ ਕੁਛ ਲਿਖਦੀ ਹੈਗੀ ਆ। ਜੋ ਮੋਦੀ ਸਾਹਿਬ ਨੇ ਅੱਜ ਕਿਹਾ ਹੈਗਾ, ਮੋਦੀ ਸਾਹਿਬ 'ਤੇ ਡਿਬੇਟ ਸੈਂਟ੍ਰਿਕ ਹੋ ਕੇ ਕਿਉਂ ਰਹਿ ਗਈ ਹੈ? ਜਰਖੜ ਸਾਹਿਬ, ਮੋਦੀ ਸਾਹਿਬ 'ਤੇ ਡਿਬੇਟ ਸੈਂਟ੍ਰਿਕ ਹੋ ਕੇ ਕਿਉਂ ਰਹਿ ਗਈ? ਦੇਖੋ, ਵੱਡੀ ਗੱਲ ਆ, ਜਿਹੜੀ ਇਹ ਫਿੱਟ ਇੰਡੀਆ ਮੂਵਮੈਂਟ ਹੈਗੀ ਆ, ਇੱਕ ਟਾਰਗੇਟ ਬੜਾ ਵਧੀਆ ਵਾ, ਪਰ ਜਿਹੜੀ ਸਾਡੀ ਅੱਜ ਦੀ ਜਵਾਨੀ ਆ ਉਹ ਜਾ ਕਿੱਧਰੋਂ ਰਹੀ ਹੈ? ਪਹਿਲਾਂ ਦੇਖੋ, ਅੱਗੇ ਸਾਡਾ ਟਾਰਗੇਟ ਹਰ ਬੱਚੇ ਦਾ ਇੱਕ ਇੰਡੀਆ ਕਲਰ ਹੁੰਦਾ ਸੀ, ਸਪੋਰਟਸਮੈਨ ਬਣਨਾ ਸੀ, ਠੀਕ ਆ। ਅੱਜ ਸਾਡੇ ਜਵਾਕਾਂ ਦਾ ਟਾਰਗੇਟ ਸਪੋਰਟਸ ਵਿੱਚ ਆਉਣਾ ਨਹੀਂ ਰਹਿ ਗਿਆ। 90% ਓਲੰਪੀਅਨ ਦੇ ਬੱਚੇ ਸਪੋਰਟਸ ਨਹੀਂ ਕਰਦੇ ਹੈਗੇ। ਜੇ ਪੰਜਾਬ ਦੇ ਵਿੱਚ 22 DSO ਨੇ, 22 DSO ਦਾ ਬੱਚਾ ਕੋਈ ਸਪੋਰਟਸ ਨਹੀਂ ਕਰਦਾ ਹੈਗਾ। ਮਤਲਬ ਕਿ ਕਹਿਣ ਦਾ ਇਹ ਵੀ ਸਾਨੂੰ ਇਹ ਕਲਚਰ ਪੈਦਾ ਕਰਨਾ ਪਊ। ਸਾਡੀ ਜਿਹੜੀ ਇਸ ਟਾਈਮ ਜਿੰਨਾ ਬੁਰਾ ਹਾਲ ਪੰਜਾਬ ਦੇ ਵਿੱਚ ਸਪੋਰਟਸ ਦਾ, ਕਦੇ ਨਹੀਂ ਹੋਇਆ ਇੰਨਾ। ਅੱਜ ਸਤੰਬਰ ਦਾ ਮਹੀਨਾ ਆਉਣ ਵਾਲਾ ਹੋ ਗਿਆ, ਹਜੇ ਤੱਕ ਸਕੂਲਾਂ ਦੇ ਖੇਡ ਵਿੰਗ ਨਹੀਂ ਚਾਲੂ ਹੋਏ ਹੈਗੇ, ਕਿਉਂਕਿ ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ ਬਹੁਤ ਹੋ ਜਾਂਦੀਆਂ, ਮੂਵਮੈਂਟਾਂ ਬਹੁਤ ਆਉਂਦੀਆਂ ਨੇ, ਅਤੇ ਗੱਲ ਤਾਂ ਵੀ ਐਪਲੀਮੈਂਟ ਕਿੰਨਾ ਕੁ ਹੁੰਦਾ। ਜੇ ਐਪਲੀਮੈਂਟ ਨਹੀਂ ਹੋਊ, ਦੂਸਰੀ ਮੂਵਮੈਂਟ ਹੋਊਗੀ, ਮੂਵਮੈਂਟ ਫੇਲ ਹੋ ਜਾਏਗੀ, ਕਿਉਂਕਿ ਸਾਡਾ ਇਸ ਟਾਈਮ ਗਰਾਊਂਡਾਂ ਖਾਲੀ ਪਈਆਂ ਨੇ। ਜਿੱਦਾਂ ਕੋ ਸਾਹਿਬ ਨੇ ਦੱਸਿਆ ਵੀ 4 to 8 ਵਜੇ ਦਾ ਟਾਈਮ ਸਾਡੇ ਪਿੰਡਾਂ 'ਚ ਬਹੁਤ ਖਤਰਨਾਕ ਟਾਈਮ। ਅੱਗੇ ਉਹੀ ਟਾਈਮ ਬੱਚੇ ਗਰਾਊਂਡ 'ਚ ਹੁੰਦੇ ਸੀਗੇ, ਅੱਜ ਉਸੇ ਟਾਈਮ 'ਚ ਬੱਚੇ ਠੇਕਿਆਂ 'ਚੋਂ ਮਿਲਦੇ ਨੇ, ਗਲਤ ਜਗ੍ਹਾ ਤੋਂ ਮਿਲਦੇ ਨੇ। ਇਹ ਸਾਨੂੰ ਕਲਚਰ ਪੈਦਾ ਕਰਨਾ ਪਊ। ਇਸ ਟਾਈਮ ਕੀ ਆ, ਕਲਚਰ ਪੈਦਾ ਕਰਨ ਲਈ ਜਰਖੜ ਸਾਹਿਬ ਸਿੱਖਣਾ ਕਿੱਥੋਂ ਪਊਗਾ? ਤੁਸੀਂ ਤਾਂ ਬਹੁਤ ਵਿਦੇਸ਼ੀ ਦੌਰੇ ਵੀ ਕੀਤੇ ਜਰਖੜ ਸਾਹਿਬ, ਉਹੀ ਮੈਂ ਸੁਣਦਾ। ਹਾਲੈਂਡ ਤੋਂ ਸਿੱਖਣਾ ਪਊ, ਜਰਮਨੀ ਤੋਂ ਸਿੱਖਣਾ ਪਊ, ਯੂਐਸ ਤੋਂ ਸਿੱਖਣਾ ਪਊ, ਚਾਈਨਾ ਤੋਂ ਸਿੱਖਣਾ ਪਊ, ਕਿੱਥੋਂ ਸਿੱਖਣਾ ਪਊ ਸਾਨੂੰ? ਅਸੀਂ ਮੈਂ ਕਹਿੰਦਾ ਹਰਿਆਣੇ ਤੋਂ ਸਿੱਖ ਲਈਏ, ਜੇ ਪੰਜਾਬ ਵਾਲਿਆ, ਜਿਹੜੀ ਹਰਿਆਣੇ ਦੀ ਸਪੋਰਟਸ ਪਾਲਿਸੀ ਇੰਨੀ ਵਧੀਆ ਵਾ, ਉਹ ਤੋਂ ਸਿੱਖ ਲਈਏ। ਪੰਜਾਬ ਅੱਜ ਹਰਿਆਣੇ ਤੋਂ ਡਾਊਨ ਕਿਉਂ ਚਲੇ ਗਿਆ ਵਾ? ਬਾਕੀ ਤਾਂ ਨਕਲ ਚੀਨ ਦੀ ਜਾਂ ਜਰਮਨ ਦੀ, ਹੋਲੈਂਡ ਦੀ ਵੱਧ ਦੀ ਗੱਲ ਹੈਗੀ ਆ।
ਤੇ ਸਾਨੂੰ ਪਹਿਲਾਂ ਤਾਂ ਆਪਦੇ ਆਪ ਨੂੰ ਠੀਕ ਕਰਨਾ ਪਊਗਾ। ਸਕੂਲਾਂ ਦੇ ਵਿੱਚ ਸਾਡੇ ਜਿਹੜੀ ਲੇਬਰ ਕਲਾਸ ਬੱਚੇ ਪੜ੍ਹਦੇ ਆ ਜਿੱਥੇ ਸਾਡਾ ਸਪੋਰਟਸ ਦਾ ਅਸਲੀ ਸਿਸਟਮ ਆ, ਅਤੇ ਜਿੱਥੇ ਸਾਡੀ ਮੀਡੀਅਮ ਕਲਾਸ ਜਾਂ ਹੋਰ ਚੰਗੀਆਂ ਫੈਮਿਲੀਆਂ ਦੇ ਬੱਚੇ ਪੜ੍ਹਦੇ ਉਹ ਪੜ੍ਹਦੇ ਨੇ ਪਬਲਿਕ ਸਕੂਲਾਂ 'ਚ, ਉੱਥੇ ਸਪੋਰਟਸ ਕਲਚਰ ਹੀ ਹੈ ਨਹੀਂ ਗਾ। ਸਾਨੂੰ ਸਭ ਤੋਂ ਪਹਿਲਾਂ ਪਬਲਿਕ ਸਕੂਲਾਂ ਦੇ ਵਿੱਚ ਸਪੋਰਟਸ ਕਲਚਰ ਲੈ ਕੇ ਆਉਣਾ ਪਊਗਾ। ਅਤੇ ਇਸ ਪ੍ਰੋਗਰਾਮ ਦੇ ਤਹਿਤ ਕਲਚਰ ਡਿਵੈਲਪ ਹੋ ਸਕਦਾ ਜਿਹੜਾ ਪ੍ਰੋਗਰਾਮ ਮਿਸਟਰ ਮੋਦੀ ਨੇ ਦੱਸਿਆ? ਇਹਨੂੰ ਮੈਂ ਪਹਿਲਾਂ ਕਿਹਾ ਵੀ ਲਾਗੂ ਕਿੰਨਾ ਕੁ ਹੁੰਦਾ, ਕਿਸ ਤਰ੍ਹਾਂ ਹੁੰਦਾ, ਕਿਉਂਕਿ ਬਹੁਤ ਮਹੱਤਵਪੂਰਨ ਸਵਾਲ ਹੈ। ਹਾਂ, ਇੱਕ ਮਿੰਟ, ਮੈਂ ਜਿਹੜੀ ਗੱਲ ਕਹਿਣੀ ਆ, ਅੱਜ ਸਾਡਾ ਟਾਰਗੇਟ ਨਾ ਫਿੱਟ ਨਾ ਫਿਟਨੈਸ ਅਤੇ ਨਾ ਸਾਡਾ ਟਾਰਗੇਟ ਸਪੋਰਟਸ ਆ। ਸਾਡਾ ਟਾਰਗੇਟ ਬੱਚਿਆਂ ਦਾ ਕੀ ਹੈ? ਆਈਲੈਟਸ ਕਰਨਾ, ਬਾਹਰ ਜਾਣਾ। ਅਤੇ ਸਭ ਤੋਂ ਪਹਿਲਾਂ ਸਾਨੂੰ ਇਹ ਕਲਚਰ ਪੈਦਾ ਕਰਨਾ ਪਊਗਾ, ਫਿਰ ਇਹ ਮੂਵਮੈਂਟ ਕਾਮਯਾਬੇਗੀ। ਠੀਕ ਹੈ ਡਾਕਟਰ ਪਹਿਲਾ ਗਰਗ, ਇਹ ਐਚ ਆਰ ਡੀ ਮਿਨਿਸਟਰੀ, ਪੰਚਾਇਤੀ ਰਾਜ ਅਤੇ ਇਹਨਾਂ ਸਾਰਿਆਂ ਨੇ ਮਿਲ ਕੇ ਕੰਮ ਕਰਨਾ, ਸਪੋਰਟਸ ਮੰਤਰਾਲਾ ਵੀ ਨਾਲ ਰਹੂਗਾ। ਤੁਸੀਂ ਇਹਨਾਂ ਸਾਰੇ ਮੰਤਰਾਲਿਆਂ ਨੂੰ ਬਹੁਤ ਬਖੂਬੀ ਬਹੁਤ ਨੇੜੇ ਜਾਣਦੇ ਹੋ, ਅਸੀਂ ਫਿੱਟ ਇਹਨਾਂ ਤਿੰਨਾਂ ਮੰਤਰਾਲਿਆਂ ਸਹਿਯੋਗ ਨਾਲ ਹੋ ਸਕਦੇ ਹਾਂ? ਜਿਵੇਂ ਜਰਖੜ ਸਾਹਿਬ ਕਹਿ ਰਹੇ ਆ ਕਿ ਜ਼ਮੀਨ 'ਤੇ ਕਿੰਨਾ ਉਤਰੇਗਾ ਫਾਰਮੂਲਾ ਹੈ। ਮੈਂ ਪਹਿਲਾਂ ਕੇ ਪੀ ਜੀ ਜਿਹੜੀ ਫਿਟਨੈਸ ਦੀ ਗੱਲ ਹੈ, ਪ੍ਰਧਾਨ ਮੰਤਰੀ ਮੋਦੀ ਜੀ ਨੇ ਆਪ ਹੀ ਕਿਹਾ ਕਿ ਇਕੱਲੀਆਂ ਸਪੋਰਟਸ ਦੀ ਕੋਈ ਕੁਐਸਚਨ ਨਹੀਂ ਹੈ, ਇਹ ਕੁਐਸਚਨ ਵੱਡਾ ਹੈ ਕਿ ਸਿਹਤ ਤੁਹਾਡੀ ਠੀਕ ਹੋਵੇ, ਤੰਦਰੁਸਤ ਤੁਸੀਂ ਹੋਵੋ। ਅਤੇ ਉਹ ਜੇ ਤੰਦਰੁਸਤ ਹੋਣ ਦੀ ਗੱਲ ਕਰੀਏ, ਪਹਿਲਾਂ ਅਸੀਂ ਕਿਹਾ ਸੀ ਯੋਗਾ ਨਾਲ ਤੰਦਰੁਸਤ ਹੋ ਜਾਵਾਂਗੇ। 4-5 ਸਾਲ ਤੋਂ ਯੋਗਾ ਚੱਲੀ ਜਾ ਰਿਹਾ, ਲੋਕ ਇੱਥੇ ਪਾਰਕਾਂ 'ਚ ਜਾ ਰਹੋ, ਆਪਾਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ, ਸਵੇਰੇ ਰੋਜ਼ ਹੀ ਮੈਂ ਦੇਖਦਾ ਯੋਗਾ ਕਰਦਿਆਂ ਨੂੰ, ਉਹ ਕਿੰਨੇ ਕੁ ਫਿੱਟ ਹੋ ਗਏ, ਕਿੰਨੀ ਕੁ ਡਾਇਬਟੀਜ਼ ਖਤਮ ਹੋ ਗਈ, ਕਿੰਨੀ ਕੁ ਉਹਦੇ ਨਾਲ ਬਲੱਡ ਪ੍ਰੈਸ਼ਰ ਠੀਕ ਹੋ ਗਿਆ, ਸਭ ਨੂੰ ਪਤਾ। ਹੁਣ ਫਿੱਟ ਹੋਣ ਵਾਸਤੇ ਦੂਜਾ, ਜਿਵੇਂ ਕਿ ਅਸੀਂ ਕਹਿੰਦਾ ਵੀ ਫਿੱਟ ਹੋਣ ਵਾਸਤੇ ਐਕਸਰਸਾਈਜ਼, ਖੇਡਾਂ ਫਲਾਣਾ, ਜੇ 58% ਔਰਤਾਂ ਨੂੰ ਅਨੀਮੀ ਹੈ, ਜੇ 26% ਨੌਜਵਾਨਾਂ ਨੂੰ ਮਰਦਾਂ ਨੂੰ ਅਨੀਮੀ ਹੈ, ਜੇ ਤਕਰੀਬਨ 60% ਦੇ ਲਾਗੇ ਚਾਗੇ ਬੱਚਿਆਂ ਨੂੰ ਅਨੀਮੀ ਹੈ, ਅਤੇ ਉਹ ਕਿਹੜੀ ਕਿਹੜੀ ਮਤਲਬ ਅਸੀਂ ਬਿਨਾਂ ਪੈਟਰੋਲ ਦੇ ਮਤਲਬ ਗੱਡੀ ਚਲਾਈ ਜਾਵਾਂਗੇ? ਜਦ ਬੰਦੇ ਨੇ ਫਿੱਟ ਹੋਣਾ, ਖੇਡਣਾ ਹੈ, ਭੱਜਣਾ ਹੈ, ਦੌੜਨਾ, ਉਹਨੂੰ ਊਰਜਾ ਚਾਹੀਦੀ ਹੈ। ਊਰਜਾ ਉਹਨੂੰ ਕਲੋਰੀ ਦੀ ਪੂਰੀਆਂ ਨਹੀਂ ਮਿਲ ਰਹੀਆਂ। ਅਸੀਂ ਸਰਕਾਰੀ ਸਕੂਲਾਂ ਦੀ ਗੱਲ ਕਰਦੇ ਹਾਂ, ਉੱਥੇ ਮਿਡ ਡੇ ਮੀਲ ਦੇ ਕੇ ਸਾਰਾ ਜਾ ਰਿਹਾ, ਬੱਚੇ ਸਵੇਰੇ ਅਸੀਂ ਸਰਵੇ ਕਰਿਆ, ਬੱਚੇ ਸਵੇਰੇ ਭੁੱਖੇ ਹੁੰਦੇ ਨੇ ਘਰੇ, ਰੋਟੀ ਖਾਣ ਨੂੰ ਨਹੀਂ ਆਇਆ ਉਹਨਾਂ ਦੇ, ਉਹਨਾਂ ਦੇ ਘਰੇ। ਫਿਰ ਅਗਲੀ ਗੱਲ, ਉਹਦੇ ਚਾਹੀਦੇ ਪ੍ਰੋਟੀਨ, ਜਿਹੜੇ ਨੌਨ ਵੈਜ ਵੀ ਨੇ ਪੰਜਾਬ 'ਚ, ਕਿੰਨਾ ਕੁ ਰੋਜ਼ ਨੌਨ ਵੈਜ ਖਾਂਦੇ ਨੇ, ਕਿੰਨੇ ਆਂਡੇ ਰੋਜ਼ ਖਾਂਦੇ ਨੇ, ਕਿੰਨੇ ਮੁਰਗੇ ਖਾਂਦੇ ਨੇ, ਚਣੇ ਪੰਜਾਬ 'ਚ ਖਤਮ, ਦਾਲਾਂ ਖਤਮ। ਸਾਡੀ ਨਵੀਂ ਜਿਹੜੀ ਐਗਰੀਕਲਚਰ ਨੀਤੀ ਆ, ਉਹਨੇ ਫੂਡ, ਜਿਹੜੀ ਫੂਡ 'ਚੋਂ ਸਾਨੂੰ ਊਰਜਾ ਮਿਲਣੀ ਸੀ, ਜਿਹਦੇ ਨਾਲ ਸਾਡੀ ਤਾਕਤ, ਉਹ ਵੀ ਖਤਮ ਹੈ। ਸੋ ਨਾ ਸਾਡੇ ਕੋਲ ਪੈਸਾ ਖਰੀਦਣ ਨੂੰ, ਪਹਿਲੀ ਗੱਲ, ਨਾ ਸਾਡੀ ਸਿਹਤ ਚੰਗੀ ਆ, ਨਾ ਸਾਡੇ ਕੋਲ ਆਪਣਾ ਖਾਣ ਨੂੰ ਭੋਜਨ ਹੈ, ਸਾਡੀਆਂ ਤਾਂ ਕਟੋਰੀਆਂ ਨਹੀਂ ਪੂਰੀਆਂ ਹੋ ਰਹੀਆਂ। ਖੇਡਣ ਦੀਆਂ ਗੱਲਾਂ ਤਾਂ ਉਦੋਂ ਅਗਲੀਆਂ ਨੇ, ਮੈਂ ਖੇਡ ਨੂੰ ਜਿਹੜੇ ਖਿਡਾਰੀ ਨੂੰ ਠੀਕ ਹੈ, ਮੈਦਾਨ ਹੋਣ, ਪਹਿਲਾਂ ਨਾ ਕੋਈ ਸਟੇਡੀਅਮ ਸੀ ਪਿੰਡਾਂ 'ਚ, ਤਾਂ ਵੀ ਦੁੱਖ ਦੋ ਖੁੰਡੀ ਖੇਡ ਕੇ ਵੀ ਬਥੇਰੇ ਤਕੜੇ ਹੁੰਦੇ ਸੀ, ਕਬੱਡੀ ਖੇਡੀ ਜਾਂਦੇ ਸੀ, ਅਸੀਂ ਆਪ ਖੇਡਦੇ ਰਹੇ ਹਾਂ। ਪਰ ਸਵਾਲ ਇਹ ਹੈ ਵੀ ਹੁਣ ਅਸੀਂ ਸਟੇਡੀਅਮ ਵੀ ਬਣਾਉਣੇ ਹੋਰ, ਕਿਉਂਕਿ ਅਸੀਂ ਟੈਕਨੋਲੋਜੀ ਬੇਸ ਬਣਾਤਾ ਹਰ ਇੱਕ ਚੀਜ਼ ਨੂੰ, ਉਹ ਮਹਿੰਗੀ ਹੋ ਜਾਂਦੀ ਹੈ, ਉਹ ਕਾਮਨ ਮੈਨ ਦੇ ਹੱਥੋਂ ਨਿਕਲ ਜਾਂਦੀ ਹੈ। ਦੂਜੀ ਗੱਲ ਮੈਂ ਜਿਹੜੀ ਕਹਿਣਾ ਚਾਹੁੰਦਾ ਉਹ ਇਹ ਹੈ ਵੀ ਜਦ ਤੁਸੀਂ ਫਿੱਟ ਕਰਨਾ ਇੱਕ ਪਾਸੇ, ਉਹਦੇ ਨਾਲ ਇਹ ਠੀਕ ਹੈ ਵੀ ਬਿਮਾਰੀਆਂ ਨਹੀਂ ਹੋਣਗੀਆਂ, ਪਰ ਇਹ ਕਹਿਣਾ ਕਿ ਡਾਇਬਟੀਜ਼ ਆ ਜਿਹੜੀ, ਆ ਜਿਹੜੇ ਹੋਰ ਸਮਝੌਤੇ ਹੋਏ ਨੇ, ਮੈਂ ਜੀ ਇਸੇ ਦੇ ਨਾਲ ਹੀ 28 ਤਰੀਕ ਨੂੰ ਇੱਕ ਮਿੰਟ 'ਚ ਖਤਮ ਕਰਾਂਗਾ, ਵੀ ਜਦ ਤੁਸੀਂ ਬਿਮਾਰੀਆਂ ਵੱਲ ਤਾਂ ਧਿਆਨ ਹੀ ਨਹੀਂ ਦੇ ਰਹੇ, ਤੁਸੀਂ ਇਲਾਜ ਦਾ ਤਾਂ ਧਿਆਨ ਹੀ ਨਹੀਂ ਦੇ ਰਹੇ, ਜਿਹੜੀ ਬਿਮਾਰੀ ਹੋਊਗੀ ਉਹਦਾ ਤਾਂ ਇਲਾਜ ਕਰਨਾ ਹੈ, ਜਿੱਥੇ ਚਿੱਕੜ ਹੋਗਾ ਉਹਨੂੰ ਤਾਂ ਖਤਮ ਕਰਨਾ ਹੈ। ਸੋ ਜਦ ਤੁਸੀਂ ਉਸ ਪਾਸੇ ਧਿਆਨ ਨਹੀਂ ਦਿੰਦੇ ਤਾਂ ਤੁਸੀਂ ਕਾਹਦੀ ਸਿਹਤ ਦੀ ਗੱਲ ਕਰਦੇ ਹੋ? ਪੰਜਾਬ ਵਰਗੇ ਸਿਹਤ, ਇੱਕ ਮਿੰਟ ਜੀ, ਪੰਜਾਬ ਵਰਗੇ ਸੂਬੇ ਦੇ ਵਿੱਚ ਤਕਰੀਬਨ 68,000 ਮਰੀਜ਼ ਹੈਪੇਟਾਈਟਿਸ ਸੀ ਦਾ, 50,000 ਕੈਂਸਰ ਦਾ, 7.5 ਲੱਖ ਬੰਦਾ ਹਰ ਸਾਲ ਦਾਖਲ ਹੋ ਕੇ ਹਸਪਤਾਲਾਂ 'ਚ ਸਰਕਾਰੀਆਂ 'ਚ ਇਲਾਜ ਕਰਵਾਉਂਦਾ, 1.65 ਕਰੋੜ ਬੰਦਾ ਆਊਟਡੋਰ 'ਚ ਆਉਂਦਾ ਇਲਾਜ ਕਰਵਾਉਣ, ਕਿਹੜੇ ਫਿੱਟ ਹੈ, ਕਿਹੜੇ ਫਿਟਨੈਸ? ਇਹ ਮਾਰਕੀਟਿੰਗ ਫੰਡ ਹੈ? ਨਹੀਂ, ਮੈਂ ਇਹ ਗੱਲ ਕਹਾਂਗਾ ਕਿ ਜਿੱਥੇ ਤੱਕ ਤਾਂ ਫਿਟਨੈਸ ਦਾ ਸਵਾਲ ਹੈ, ਇਹਦਾ ਕਿਸੇ ਪਾਸੇ ਵੀ ਜ਼ੋਰ ਪਵੇ, ਪ੍ਰਧਾਨ ਮੰਤਰੀ ਕਹੇ ਜਾਂ ਪੰਜਾਬ ਦੇ ਚੀਫ ਮਿਨਿਸਟਰ ਕਹਿਣ ਕਿ ਤੰਦਰੁਸਤ ਪੰਜਾਬ ਫਿੱਟ ਇੰਡੀਆ, ਉਹ ਵੈਲਕਮ ਹੀ ਕੀਤਾ ਜਾਊਗਾ, ਕਿਉਂਕਿ ਹਰੇਕ ਸ਼ਖਸ ਨੂੰ ਫਿਟਨੈਸ ਦੀ ਜ਼ਰੂਰਤ ਹੈ, ਚੰਗੀ ਸਿਹਤ ਹਰੇਕ ਬੰਦੇ ਦੀ ਹੋਏਗੀ ਤਦੇ ਜ਼ਿੰਦਗੀ ਇੰਜੋਏ ਕਰ ਸਕੇ। ਜੋ ਮਿਲਾਵਟ ਵਾਲੀਆਂ ਚੀਜ਼ਾਂ ਤੁਸੀਂ ਪਾਸੇ ਹੋਵੋਗੇ ਫਿਰ ਟਾਪੇ ਹੋ ਜਾਵਾਂਗੇ ਡਾਕਟਰ ਜਗਵੰਤ ਸਿੰਘ, ਸਵਾਲ ਇਹ ਹੈ, ਇਹਦਾ ਫੋਕਸ ਜਿਹੜਾ ਆ ਇਹਦੇ ਨਾਲ ਨਾਲ, ਮੈਂ ਇਸ ਗੱਲ ਵੀ ਸਹਿਮਤ ਹਾਂ ਕਿ ਹਰੇਕ ਬੰਦੇ ਨੂੰ ਉਸ ਤਰੀਕੇ ਦੇ ਆਪਣੇ ਰੋਜ਼ਨਾਮਦੇ 'ਚ ਆਦਤਾਂ ਪਾਉਣੀਆਂ ਚਾਹੀਦੀਆਂ ਕਿ ਉਹ ਫਿੱਟ ਰਹੇ, ਪਰ ਤੁਰਨ ਫਿਰਨ ਦੇ ਨਾਲ ਫਿੱਟ ਹੋਣਾ ਇੱਕ ਅਲੱਗ ਗੱਲ ਹੈ, ਜਿਹੜਾ ਤੁਹਾਡੇ ਪੂਰੇ ਮਾਹੌਲ ਪੂਰੇ ਸਿਸਟਮ ਦੇ ਵਿੱਚ ਜਿਹੜੀਆਂ ਚੀਜ਼ਾਂ ਖਰਾਬੀਆਂ ਕਰ ਰਹੀਆਂ ਉਹਨਾਂ ਵੱਲ ਦੇਖਣਾ ਵੀ ਜ਼ਰੂਰੀ ਹੈ। ਮੈਂ ਇੱਕ ਐਗਜ਼ਾਮਪਲ ਦਿੰਦਾ, ਕੋਸਾ ਮੇਰੇ ਨਾਲ ਐਗਰੀ ਕਰਨਗੇ, ਸੰਸਾਰਪੁਰ ਤੋਂ ਹਾਕੀ ਨਿਕਲੀ, ਮਾਲਪੁਰ ਤੋਂ ਕਿਸੇ ਮੌਕੇ ਫੁੱਟਬਾਲ ਹੁੰਦਾ ਸੀ, ਹੁਣ ਉਹਨਾਂ ਦੇ ਵਿੱਚ ਸੰਸਾਰਪੁਰ 'ਚ ਮੁੜ ਕੇ ਰਿਵਾਈਵ ਕਰਨ ਦੀ ਕੋਸ਼ਿਸ਼ ਕਰ ਰਿਹਾ, ਮਾਲਪੁਰ ਤੁਹਾਨੂੰ ਫੁੱਟਬਾਲ ਨਜ਼ਰ ਨਹੀਂ ਆਉਂਦਾ, ਪਰ ਜਦੋਂ ਮਾਲਪੁਰ ਫੁੱਟਬਾਲ ਦਾ ਅੱਡਾ ਕਹਿ ਲਓ ਕਿ ਕੇਂਦਰ ਬਣਿਆ, ਤਾਂ ਆਲੇ ਦੁਆਲੇ ਦੇ ਪਿੰਡਾਂ ਦੇ ਬੱਚੇ ਉਹ ਫੁੱਟਬਾਲ ਖੇਡਦੇ ਸੀ, ਉਹਨਾਂ ਦਾ ਧਿਆਨ ਆਉਂਦਾ ਸੀ, ਉਹਨਾਂ ਨੂੰ ਰੋਲ ਮਾਡਲ ਮਿਲਦਾ ਸੀ। ਸ਼ਾਹਬਾਜ ਦੇ ਲੜਕੀਆਂ ਦਾ ਹਾਕੀ ਦਾ ਸੈਂਟਰ ਬਣਿਆ ਤਾਂ ਉੱਥੇ ਲੋਕਾਂ ਨੇ ਹਾਕੀ ਵੱਲ ਧਿਆਨ ਦਿੱਤਾ। ਇਹ ਗੱਲ ਪੱਕੀ ਹੈ ਕਿ ਜੇ ਜਦ ਤੱਕ ਤੁਸੀਂ ਸਪੋਰਟਸ ਇੰਫਰਾਸਟਰਕਚਰ
क्रिएट नहीं करोगे, स्कूलों कॉलेजों से नहीं करोगे, वह प्रॉपर एम्फेसिस नहीं करोगे तो सही माहौल नहीं बनेगा। बच्चा जो तो स्कूल जाके किसी फिजिकल एक्टिविटी नहीं पहनता, खेडता नहीं, जिदा बस्ता चुक के गया उतो पढ़ के आके मुड़ के घर बैठ गया, जब तक वो आदत नहीं बदल गई। मैं मेरे हिसाब से फिर इसे कंपेन फोकस वही है, कल्चर बदलना पड़ेगा, स्पोर्ट्स कल्चर है जेड़ा सानू क्रिएट करना पड़ेगा। एक छोटा ब्रेक लेने, ब्रेक खास करके स्कूलों कॉलेज ठीक है, एक छोटा ब्रेक लेने, ब्रेक तो वापस आवेंगे। साढ़े सिक्ख्या दे विच, सिक्ख्या नीति दे विच स्पोर्ट्स कल्चर जे आएगा, जे साडे मापिया नू, जे साडे आस पास नौजवानों नू, साडे साथियों नू समझ आएगा कि स्पोर्ट्स का मतलब है की है। जो स्पोर्ट्स का मतलब असीं सिर्फ नौकरी समझ लैंदे आ फिर असीं पिछे चले जावांगे, फिर असीं फिट ते हिट दोनों चीज़ां नहीं हो सकदे। ब्रेक तो वापस आए, कुछ होर सवाल होणगे जरूर। वड्डा सवाल इक्को पुछ रहे असीं, कौमी खेड दिहाड़े मौके फिट इंडिया मूवमेंट नाल मोदी किस नू हिट करनगे? हाँ जी विक्रम बाबा, मैं ये कहना चाहना कि जिदा मार्केटिंग गिमिक किया जा रहा है, ये चीज़ बिल्कुल गलत है। अंतरराष्ट्रीय योग दिवस जिहड़ा हैगा उन्हूं भी एक मान्यता मिली, उस तो बाद जिदा साढ़े नाल दे पैनलिस्ट भी दस रहे हैं भी अज असीं देखते भी हाँ पार्कां दे विच लोग जिहड़े ने योगा कर रहे हैं। दूसरा आपां गल कर रहे हैं बीमारियां की, जिहड़ियां फैसिलिटीज़ की कमी की जो आपां गल करते हैं, ये इन्हां ने मोदी साहब ने जिहड़ा अज हुलारा दिता है वो हैगा कि तुसीं फिट होवो, अपने आप ਨੂੰ ਤੰਦਰੁਸਤ ਰੱਖੋ, ਬਿਮਾਰੀਆਂ ਤੋਂ ਦੂਰ ਰਹੋ। ਜੇ ਸਮਝਦੇ ਹੋ ਫਿਟਨੈਸ ਦਾ ਫੰਡਾ ਤਾਂ ਫਿਰ ਇਹ ਵੀ ਚੀਜ਼ ਸਮਝ ਲਓ, ਜੇ ਟੈਨਸ਼ਨ ਹੋਵੇ ਨਾ ਮੋਟਾਪਾ ਹੋ ਜਾਂਦਾ। ਦੇਖੋ ਉਹਦੇ ਵਿੱਚ ਟੈਨਸ਼ਨ ਨਾ ਹੋਵੇ ਨਾ, ਮੈਂ ਮੇਰੇ ਕੋਲ ਰਿਪੋਰਟ ਪਈ ਆ ਨੈਸ਼ਨਲ ਫੈਮਿਲੀ ਹੈਲਥ ਸਰਵੇ 2005-06 ਵਿੱਚ ਔਰਤਾਂ ਦੇ ਵਿੱਚ ਮੋਟਾਪਾ ਸੀਗਾ 12.6, ਉਸ ਤੋਂ ਬਾਅਦ ਵੱਧ ਕੇ 2015-16 ਵਿੱਚ ਪਹੁੰਚ ਗਿਆ 20.7। ਕੇਪੀ ਰਿਪੋਰਟ ਵੀ ਪੜ੍ਹ ਲਓ, ਸੁਣ ਤਾਂ ਲਓ ਕਾਲੇ ਕੋਈ ਪਏ ਹੋ, ਅੱਜ ਆਪਾਂ ਬਹੁਤ ਆਰਾਮ ਨਾਲ ਪ੍ਰੋਗਰਾਮ ਕਰਦੇ ਪਏ। ਬੰਦਿਆਂ ਦੇ ਵਿੱਚ ਸੀਗਾ ਮੋਟਾਪਾ ਜੀ 9.3 ਅਤੇ 18.9 ਹੋ ਗਿਆ। ਇਹ ਮੋਟਾਪਾ ਕਿਉਂ ਵੱਧ ਹੈ? WHO ਦੀ ਰਿਪੋਰਟ ਵੀ ਕਦੇ ਪੜ੍ਹ ਲਿਆ ਕਰੋ। ਹਾਂਜੀ ਹੁਣ ਬੋਲੋ ਕੇਪੀ ਜੀ। ਇੱਦਾਂ ਹੈਗਾ ਕਿ ਆਪਾਂ ਫੈਸਿਲਿਟੀਜ਼ ਦੀ ਗੱਲ ਕਰਦੇ ਹਾਂ, ਚੰਡੀਗੜ੍ਹ ਦੇ ਵਿੱਚ 8 ਸਪੋਰਟਸ ਸਟੇਡੀਅਮਸ ਨੇ, ਤੁਸੀਂ ਉੱਥੇ ਦੇਖੋ ਲੋਕ ਜਾਂਦੇ ਕਿੰਨਾ ਕੁ ਹੈਗੇ ਨੇ। ਇਹ PM ਮੋਦੀ ਸਾਹਿਬ ਜਿਹੜੇ ਨੇ ਇਹਨਾਂ ਨੇ ਇੱਕ ਜਾਗਰੂਕਤਾ ਜਿਹੜੀ ਅੱਜ ਉਹ ਫੈਲਾਈ ਹੈ ਕਿ ਤੁਸੀਂ ਜਿਹੜਾ ਹੈਗਾ ਫਿੱਟ ਰਹੋ, ਆਪਣੇ ਆਪ ਨੂੰ ਸਿਹਤ ਨੂੰ ਤੰਦਰੁਸਤ ਰੱਖੋ। ਸਾਨੂੰ ਜਾਗਰੂਕਤਾ 'ਤੇ ਇਤਰਾਜ਼ ਨਹੀਂ ਹੈ ਵਿਕਰਮ ਬਾਬਾ, ਜਾਗਰੂਕਤਾ ਹੋਣੀ ਚਾਹੀਦੀ ਹੈ। ਸਵਾਲ ਹੈ ਢਾਂਚੇ 'ਤੇ, ਬੁਨਿਆਦੀ ਢਾਂਚਾ ਚਾਹੀਦਾ, ਇਨਫਰਾਸਟ੍ਰਕਚਰ ਚਾਹੀਦਾ, ਇਹਦੇ ਉਹਦੇ ਲਈ ਕੀ ਹੋ ਰਿਹਾ? ਦੇਖੋ ਖੇਲੋ ਇੰਡੀਆ ਵੀ ਪਹਿਲਾਂ ਸ਼ੁਰੂ ਹੋਇਆ ਸੀਗਾ, ਪਹਿਲਾਂ ਇੱਕ ਚੈਲੰਜ ਵੀ ਸ਼ੁਰੂ ਕੀਤਾ ਗਿਆ ਸੀਗਾ, ਚੈਲੰਜ ਹੋਣ ਦੇ ਨਾਲ ਵੀਡੀਓ ਬਣਾਉਣ ਦੇ ਨਾਲ ਚੀਜ਼ਾਂ ਨਹੀਂ ਹੋ ਰਹੀਆਂ ਵਿਕਰਮ ਬਾਬਾ। ਦੇਖੋ ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ, ਮੈਂ ਬੀਂਗ ਯੂਥ ਤੁਹਾਨੂੰ ਇਹ ਦੱਸ ਸਕਦਾ ਕਿ ਯੂਥ ਜਿਹੜਾ ਹੈਗਾ ਇਹ ਕੰਫਰਟ ਜ਼ੋਨ ਤੋਂ ਬਾਹਰ ਆਉਣਾ ਪਊਗਾ, ਸਾਨੂੰ ਘਰਾਂ ਤੋਂ ਬਾਹਰ ਨਿਕਲਣਾ ਪਊਗਾ, ਸਾਡੇ ਰੁਝਾਨ ਜਿਹੜੇ ਨੇ ਉਹ ਵਧਾਉਣੇ ਪੈਣਗੇ, ਸਪੋਰਟਸ ਕਲਚਰ ਜਿਹੜਾ ਹੈਗਾ ਉਹਨੂੰ ਹੋਰ ਜਿਹੜਾ ਹੈਗਾ ਅਪਡੇਟ ਕਰਨਾ ਪਏਗਾ, ਉਹਨੂੰ ਵਧਾਉਣਾ ਪਏਗਾ। ਇਹ ਠੀਕ ਹੈ ਤੁਹਾਡੀ। ਇੱਕ ਵੇਲਾ ਹੁੰਦਾ ਸੀ ਅਸੀਂ ਸਾਰਾ ਦਿਨ ਘਰੋਂ ਬਾਹਰ ਖੇਡਦੇ ਸੀ, ਮਾਵਾਂ ਸਾਨੂੰ ਖਿੱਚ ਕੇ ਘਰਾਂ 'ਚ ਲੈ ਕੇ ਜਾਂਦੀਆਂ ਸੀ, ਅੱਜ ਮਾਵਾਂ ਘਰੋਂ ਤੋਂ ਬਾਹਰ ਬੱਚਿਆਂ ਨੂੰ ਭੇਜਦੇ ਨੇ ਜਾ ਕੇ ਖੇਡੋ, ਬੱਚੇ ਨੂੰ ਤਿਆਰ ਨਹੀਂ। ਸਪੋਰਟਸ ਕਲਚਰ ਪੈਦਾ ਕਰਨਾ ਪਊਗਾ, ਟੀਵੀ ਬੰਦ ਕਰ ਦਈਏ, ਟੀਵੀ 'ਤੇ ਡਿਬੇਟ ਵੀ ਨਾ ਦੇਖਣ ਦੀ ਇਹਨਾਂ ਨੂੰ। ਸਰ ਇੱਕ ਟਾਈਮ ਦੇ ਨਾਲ ਸਾਰੀ ਚੀਜ਼ਾਂ ਹੋਣੀਆਂ ਚਾਹੀਦੀਆਂ ਜਾਂ ਇੱਕ ਟਾਈਮ ਸੈੱਟ ਕਰਨਾ ਪਊ ਸਾਨੂੰ। ਇਸ਼ੂ ਇਹ ਹੈ ਕੋਈ ਹਰ ਚੀਜ਼ ਇੱਕ ਡਿਸਿਪਲਿਨ 'ਚ ਹੀ ਚੱਲਦੀ ਹੈ, ਜੇ ਡਿਸਿਪਲਿਨ ਨਾ ਹੋਵੇ ਤਾਂ ਸੂਰਜ ਚੰਦ ਵੀ ਜੇ ਡਿਸਿਪਲਿਨ 'ਚ ਨਾ ਰਹਿੰਦਾ। ਡਿਸਿਪਲਿਨ ਚਾਹੀਦਾ ਹੈ, ਟਾਈਮ ਟੇਬਲ ਵੀ ਚਾਹੀਦਾ। ਸਵਾਲ ਇਹ ਵੀ ਟਾਈਮ ਟੇਬਲ ਕਿਉਂ ਟੁੱਟਿਆ? ਜਿਹੜਾ ਟਾਈਮ ਟੇਬਲ ਦੀ ਅਸੀਂ ਗੱਲ ਕਰਦੇ ਹਾਂ ਟੁੱਟਿਆ ਕਿਉਂ ਹੈ? ਅੱਜ ਅਸੀਂ ਉਹਦੇ ਵਿੱਚ ਹੀ ਆ ਰਿਹਾ ਹੈ, ਕਲਾਈਮੇਟ ਅਸੀਂ ਡਿਜ਼ਾਸਟਰ ਮੈਨੇਜਮੈਂਟ ਕਰਾਂਗੇ, ਸਾਰਾ ਇਹ ਇਕੱਠੇ ਭਾਸ਼ਣ ਦੀਆਂ ਪਾਰਟ ਨੇ ਇਹ। ਉਹਦੇ ਵਿੱਚ ਅਸੀਂ ਜੇ ਆ ਡਾਇਬਟੀਜ਼ ਐਂ ਖਤਮ ਹੋ ਜੂ, ਫਲਾਣਾ ਹੋ ਜੂ, ਦੋ ਤਿੰਨ ਜਿਹੜੇ ਲੈਟਿਨ ਅਮਰੀਕਨ ਕੰਟਰੀ ਨੇ ਛੋਟੇ ਛੋਟੇ ਉਹਨਾਂ ਨਾਲ ਮੈਡੀਸਨ ਪਲਾਂਟ ਬੋਰਡ ਦੇ ਸਮਝੌਤੇ ਹੋਏ ਨੇ, ਅਸੀਂ ਇੱਕ ਪਾਸੇ ਕਹਿੰਦੇ ਹਾਂ ਕਿ ਅਸੀਂ ਦੇਸ਼ ਨੂੰ ਉੱਪਰ ਪਹੁੰਚਾਉਣਾ, ਦੂਜੇ ਪਾਸੇ ਅਸੀਂ ਕਹਿੰਦੇ ਵੀ ਬਹੁਤ ਪੁਰਾਣੀ ਸੰਸਕ੍ਰਿਤੀ ਨਾਲ ਹੀ ਪਹੁੰਚਾ ਦਾਂਗੇ ਉਹ ਸੰਸਕ੍ਰਿਤੀ ਉਹ ਸਾਰਾ ਕੁਛ। ਜਿਹੜੇ ਫਿੱਟ ਰਹਿੰਦੇ ਅਸੀਂ ਕਹਿੰਦੇ ਹਾਂ ਵੀ ਦੇਸੀ ਨੁਸਖੇ ਸੀਗੇ, ਉਹ ਤਾਂ ਦੇਸੀ ਨੁਸਖੇ ਤਾਂ 50 ਤੋਂ ਪਹਿਲਾਂ ਤਾਂ ਹੈ ਹੀ ਦੇਸੀ ਸੀਗੇ, ਦੂਜਾ ਹੈ ਹੀ ਨਹੀਂ ਸੀ ਦਵਾਈ, ਫਿਰ ਉਦੋਂ ਕਿਉਂ ਨਹੀਂ ਫਿੱਟ ਸੀਗੇ? ਉਦੋਂ ਐਵਰੇਜ ਏਜ ਕਿਉਂ ਘੱਟ ਸੀ? ਉਦੋਂ 80 ਸਾਲ ਤੋਂ 60 ਸਾਲ ਤੋਂ ਵੱਧ ਵਾਲੇ ਬੰਦੇ ਘੱਟ ਕਿਉਂ ਸੀਗੇ? ਉਦੋਂ 250 ਬੰਦਾ 1000 ਦੇ ਪਿੱਛੇ ਮਰਦਾ ਕਿਉਂ ਸੀ ਬੱਚਾ? ਅਤੇ ਪੰਜਾਬ ਦੇ ਵਿੱਚ ਜੇ ਮੈਂ ਦੇਖਾਂ ਆਹ ਜਿਹੜੀਆਂ ਸਿਹਤ ਸੇਵਾਵਾਂ ਸੁਧਰੀਆਂ, ਨਿਊਟ੍ਰੀਸ਼ਨ ਮਾੜਾ ਮੋਟਾ ਗ੍ਰੀਨ ਰੈਵੋਲਿਊਸ਼ਨ ਕਰਕੇ, ਹਾਲਾਂਕਿ ਉਹਦੇ ਡਿਫੈਕਟ ਨੇ ਪਰ ਉਹਦੇ ਕਰਕੇ ਸੁਧਰਿਆ, ਲੋਕਾਂ ਨੂੰ ਕੈਲੋਰੀ ਮਿਲਣ ਲੱਗ ਗਈ, ਪ੍ਰੋਟੀਨ ਘਟੀ ਹੈ। ਸੋ ਜਿੰਨਾ ਚਿਰ ਅਸੀਂ ਪਹਿਲੀ ਗੱਲ ਬੇਸਿਕ ਇਸ਼ੂ ਹੈ ਕਿ ਨਿਊਟ੍ਰੀਸ਼ਨ, ਜੇ ਬੱਚੇ ਨੂੰ 5 ਸਾਲ ਦੀ ਉਮਰ ਤੱਕ ਨਿਊਟ੍ਰੀਸ਼ਨ ਨਾ ਮਿਲੇ, ਮਾਲ ਨਿਊਟ੍ਰੀ ਉਹਨੂੰ ਪ੍ਰੋਟੀਨ ਕੈਲੋਰੀ ਮਾਲ ਨਿਊਟ੍ਰੀਸ਼ਨ ਕਹਿੰਦੇ ਨੇ, ਉਹ ਬੱਚਾ ਜਿੰਨਾ ਮਰਜ਼ੀ ਜੋਰ ਲਾ ਲਏ ਉਹਨਾਂ 'ਚ ਐਂ ਨਹੀਂ, ਮੈਂ ਕਹਿੰਦਾ ਵੀ ਸਾਰੇ ਨਹੀਂ, ਪਰ 99% ਬੱਚੇ ਉਹ ਸਾਰੀ ਉਮਰ ਕਮਜ਼ੋਰ ਰਹਿਣਗੇ, ਕਿਉਂਕਿ ਸ਼ੁਰੂ ਦੇ ਵਿੱਚ ਜਿਹੜੇ ਜਿਵੇਂ ਮਾਝੂ ਦਾਣਾ ਹੋ ਜਾਂਦਾ, ਜੇ ਕਰੰਡੀ ਜਾਵੇ ਜਿਹੜੀ ਫਸਲ ਹੈ ਬੀਜੇ ਤੋਂ, ਸ਼ੁਰੂ ਦੇ ਵਿੱਚ ਜਦ ਉਸ ਨੂੰ ਐਨਰਜੀ ਨਹੀਂ ਮਿਲਦੀ, ਪੰਜਾਬ ਦੇ ਬੱਚੇ, ਪੰਜਾਬ ਵਰਗੀ ਰਿਚ ਸਟੇਟ ਦੇ ਬੱਚੇ ਨੇ ਜਿਹੜੇ, ਉਹ ਪ੍ਰੋਟੀਨ ਕਲੋਰੀ ਮਾਲ ਨਿਊਟ੍ਰੀਸ਼ਨ ਦੇ ਕਾਰਨ ਨੇ। ਮੈਂ ਪੀਡੀਟਿਕ ਸਰਜਨ ਬਤੌਰ ਪੀਡੀਟਿਕ ਸਰਜਨ ਦੇਖਦਾ ਆਇਆ ਵੀ ਕਿੰਨੇ ਨੇ। ਸੋ ਜਦ ਤੱਕ ਅਸੀਂ ਉਹਨਾਂ ਨੂੰ ਫੂਡ ਹੀ ਨਹੀਂ ਦੇਣ ਨੂੰ ਤਿਆਰ, ਯੂਥ ਨੂੰ ਕੋਈ ਅਸੀਂ ਉਮੀਦ ਹੀ ਨਹੀਂ ਦੇਣ ਨੂੰ ਤਿਆਰ, ਥੋੜ੍ਹੀ ਜਿਹਾ ਕਦੀ ਖੇਡਣਾ ਵੀ ਨਹੀਂ ਮਿਲ ਗਈ, ਖੇਡਾਂ ਇੱਕ ਪਾਰਟ ਹੈ, ਪਰ ਜੇ ਉਸ ਨੂੰ ਖੇਡਾਂ ਦੇ ਨਾਲ ਵੀ ਮੈਂ
ਖੇਡਾਂਗਾ ਵੀ, ਨੱਚਾਂਗਾ ਵੀ, ਗੀਤ ਵੀ ਗਾਵਾਂਗਾ, ਮੈਨੂੰ ਅੱਗੇ ਜੌਬ 'ਚ ਦੇ ਚਾਂਸ ਵੀ, ਚਾਹੇ ਆਪੇ ਸੈਲਫ ਇੰਪਲਾਇਮੈਂਟ ਦੇ ਨੇ, ਉਹਨੂੰ ਕੋਈ ਨਾ ਕੋਈ ਐਂ ਲੱਗੇ ਵੀ ਜੀਵਨ ਸੁੰਦਰ ਹੈ ਅੱਗੇ, ਜੇ ਜੀਵਨ ਦਾ ਸੁਪਨਾ ਉਹਦਾ ਖਤਮ ਕਰਤਾ ਜਿਹੜਾ ਅਸੀਂ, ਉਹਦੇ ਨਾਲ ਮੈਨੂੰ ਲੱਗਦਾ ਨਹੀਂ ਵੀ ਨਾਰਾ ਲਾ ਕੇ ਜਾਂ ਲੋਕਾਂ ਨੂੰ ਇੱਕ ਮੂਵਮੈਂਟ ਬਣਾ ਕੇ, ਮੂਵਮੈਂਟ ਬਣਾਉਣੀ ਚਾਹੀਦੀ ਹੈ, ਲੋੜ ਹੈ ਉਸਦੀ, ਮੋਟੀਵੇਟ ਇਹ ਕੋਈ ਸ਼ੱਕ ਨਹੀਂ ਹੈ, ਪਰ ਮੋਟੀਵੇਸ਼ਨ ਇਕੱਲੀ ਨਹੀਂ ਸਰਵ ਕਰਦੀ, ਉਹਦੇ ਵਿੱਚ ਨਾਲ ਬੇਸ ਜ਼ਰੂਰੀ ਹੈ, ਜੇ ਆਧਾਰ ਨਹੀਂ ਹੋਏਗਾ ਇਕੱਲੀ ਮੋਟੀਵੇਸ਼ਨ ਕੁਝ ਨਹੀਂ, ਪਹਿਲੇ ਲੋਕ ਜਾਂਦੇ ਨਹੀਂ। ਠੀਕ ਹੈ ਠੀਕ ਹੈ, ਵਿਕਰਮ ਜਗਰੂਪ ਸਿੰਘ ਚੜ੍ਹ, ਹਾਂਜੀ, ਸਵਾਲ ਇਹ ਹੈਗਾ ਕਿ ਇੱਕ ਸਪੋਰਟਸ ਕਲਚਰ ਦੀ ਗੱਲ ਹੋ ਰਹੀ ਵਾਰ, ਸਪੋਰਟਸ ਕਲਚਰ ਪੈਦਾ ਕਰਨਾ ਪਊਗਾ, ਜੀ ਜੀ, ਅਸੀਂ ਜਦੋਂ ਸਪੋਰਟਸ ਦੇ ਵਿੱਚ ਜਾਂਦੇ ਹਾਂ, ਸਾਡਾ ਮਕਸਦ ਪਹਿਲਾਂ ਇੱਕ ਹੁੰਦਾ ਕਿ ਸਪੋਰਟਸ ਕੋਟੇ ਦੇ ਵਿੱਚ ਸਾਨੂੰ ਨੌਕਰੀ ਮਿਲ ਜੂਗੀ, ਉਸ ਕਲਚਰ ਤੋਂ ਵੀ ਅਸੀਂ ਅੱਜ ਬਾਹਰ ਆ ਚੁੱਕੇ ਹਾਂ, ਉਸ ਕਲਚਰ ਤੋਂ ਵੀ ਬਾਹਰ, ਅਸੀਂ ਉਸਦੇ ਬਾਵਜੂਦ ਵੀ ਗਰਾਊਂਡਾਂ ਛੱਡ ਰਹੇ ਹਾਂ ਜਰੂਰ ਕਰ, ਇਹ ਇਹ ਜਿਹੜਾ ਮਾਹੌਲ ਪੈਦਾ ਹੋਇਆ ਉਸਦੇ ਲਈ ਜ਼ਿੰਮੇਵਾਰ ਕੌਣ ਹੈਗਾ? ਸਵਾਲ ਇਹ ਅੱਜ ਇਹ ਨਹੀਂ ਹੈਗਾ, ਜ਼ਿੰਮੇਵਾਰੀ ਸਾਰਿਆਂ ਨੂੰ ਪਤਾ ਕਹਿੰਦੀ ਹੈਗੀ ਹੈ, ਸਵਾਲ ਇਹ ਹੈਗਾ ਹੁਣ ਉਹ ਸਪੋਰਟਸ ਕਲਚਰ ਇਸ ਮੂਵਮੈਂਟ ਨਾਲ ਪੈਦਾ ਹੋ ਸਕਦਾ ਕਿ ਨਹੀਂ ਹੋ ਸਕਦਾ? ਦੇਖੋ, ਸਭ ਤੋਂ ਵੱਡੀ ਗੱਲ ਆ, ਸਾਡੀ ਜਿਹੜੀ ਸਪੋਰਟਸ ਪਾਲਿਸੀ ਹੈ ਕਿੰਨੀ ਕੁ ਸਟਰੋਂਗ ਆ, ਕਿਉਂਕਿ ਅਸੀਂ ਹੁਣ ਤੋਂ, ਮੈਂ ਪਿਛਲੇ 30 ਸਾਲ ਤੋਂ ਦੇਖਦਾ ਆ ਰਿਹਾ ਵਾਂ ਵੀ ਅਸੀਂ ਇੱਕ ਨਵੀਂ ਸਪੋਰਟਸ ਪਾਲਿਸੀ ਬਣਾ ਰਹੇ ਹਾਂ, ਉਹਦੇ ਬੇਸ ਖਿਡਾਰੀਆਂ ਨੂੰ ਆਹ ਕੁਛ ਮਿਲੇਗਾ, ਮਿਲਿਆ ਕੁਛ ਨਹੀਂ, ਟਾਰਗੇਟ ਜੋ ਮਿੱਥੇ ਜਾਂਦੇ ਨੇ, ਲੰਡਨ ਓਲੰਪਿਕ ਮੌਕੇ ਬ੍ਰਾਜ਼ੀਲ ਓਲੰਪਿਕ ਦਾ ਟਾਰਗੇਟ ਮਿੱਥਿਆ ਸੀ ਵੀ ਕਮ ਸੇ ਕਮ 20 ਮੈਡਲ ਜਿੱਤਣੇ, ਕੋਈ ਸਾ ਵੀ ਜਾ ਕੇ ਅਸੀਂ ਲੰਡਨ ਓਲੰਪਿਕ, ਹਾਂ, ਤੇ ਕੋਈ ਸਾਡੇ ਬ੍ਰਾਜ਼ੀਲ ਓਲੰਪਿਕ 'ਚ 20 ਮੈਡਲ ਨਹੀਂ ਆਏ ਹੈਗੇ, ਅਤੇ ਸਪੋਰਟਸ ਪਾਲਿਸੀ ਸਾਡੀ ਹੈ ਕਿੱਦਾਂ ਦੀ, ਆ ਪੰਜਾਬ ਦੇ ਵਿੱਚ ਦੇਖ ਲਓ, ਅਤੇ ਕਿਸੇ ਪਲੇਅਰ ਨੂੰ ਜੌਬ ਹੀ ਨਹੀਂ ਮਿਲ ਰਹੀ ਹੈਗੀ, ਬੰਦਾ ਸਪੋਰਟਸ ਕਾਹਦੀ ਖਾਤਰ ਕਰੂਗਾ ਜੇ ਉਹਨੂੰ ਰੁਜ਼ਗਾਰ ਹੀ ਨਹੀਂ ਮਿਲ ਰਿਹਾ ਹੈਗਾ, ਜਿੱਦਾਂ ਸਰਦਨ ਜੀ ਨੇ ਦੱਸਿਆ ਵੀ ਪੂਰੀ ਖੁਰਾਕ ਹੀ ਨਹੀਂ ਮਿਲ ਰਹੀ ਹੈਗੀ, ਅਤੇ ਸਾਨੂੰ ਜਿਹੜੀ ਸਪੋਰਟਸ ਪਾਲਿਸੀ ਆ ਪੂਰੀ ਸਟਰੋਂਗ ਬਣਨੀ ਬਣਾਉਣੀ ਪਊਗੀ, ਜਿੱਦਾਂ ਲਾਈਕ ਟੂ ਚੀਨ ਨੇ ਸਪੋਰਟਸ ਪਾਲਿਸੀ ਬਣਾਈ ਆ, ਉਹਨਾਂ ਨੇ ਇੱਕ ਪਿੰਡ ਤੋਂ ਲੈ ਕੇ ਕੰਪੀਟ ਕੀਤਾ, ਹਾਂ ਪਿੰਡ ਤੋਂ ਲੈ ਕੇ ਨੈਸ਼ਨਲ ਲੈਵਲ ਤੱਕ ਗਈ, ਉਹਨਾਂ ਨੇ ਕਿੰਨਾ ਟਾਈਮ ਓਲੰਪਿਕ ਦੇ ਵਿੱਚ ਪਾਰਟੀਸਪੇਟ ਨਹੀਂ ਕੀਤਾ ਹੈਗਾ, ਅਤੇ ਜਿੰਨਾ ਟਾਈਮ ਸਾਡੀ ਸਟਰੋਂਗ ਪਾਲਿਸੀ ਸਟੇਟ ਦੀ ਅਤੇ ਨੈਸ਼ਨਲ ਲੈਵਲ ਦੀ ਨਹੀਂ ਬਣੂਗੀ, ਉਹਨਾਂ ਟਾਈਮ ਕੋਈ ਰਿਜ਼ਲਟ ਨਹੀਂ ਆਉਂਦਾ, ਪਹਿਲਾਂ ਸਪੋਰਟਸ ਪਾਲਿਸੀ 'ਤੇ ਕੰਮ ਕਰਨਾ ਪਊਗਾ। ਬਿਲਕੁਲ ਬਿਲਕੁਲ ਕਰ ਸਕਦਾ, ਸੰਧੂ ਹੋ ਸਭ, ਤੁਸੀਂ ਵੀ ਇਸ ਨਾਲ ਸਹਿਮਤ ਹੋ ਕਿ ਸਪੋਰਟਸ ਪਾਲਿਸੀ 'ਤੇ ਸਾਨੂੰ ਪਹਿਲਾਂ ਕੰਮ ਕਰਨਾ ਪਊਗਾ, ਉਸ ਤੋਂ ਬਾਅਦ ਸਾਨੂੰ ਅੱਗੇ ਵਧਣਾ ਪਊਗਾ, ਇਹ ਸਾਰੀ ਚੱਲ ਰਹੀ? ਦੇਖੋ, ਇਹ ਤਾਂ ਇਹਦੇ ਵਿੱਚ ਤਾਂ ਕੋਈ ਸ਼ੱਕ ਹੀ ਨਹੀਂ ਹੈਗਾ, ਤੁਸੀਂ ਕੋਈ ਵੀ ਪਰਿਵਾਰ ਜਾਂ ਕੋਈ ਵੀ ਦੇਸ਼ ਤਰੱਕੀ ਕਰਨਾ ਚਾਹੁੰਦਾ ਤਾਂ ਉਹਨਾਂ ਦੀ ਪੋਲਿਸੀ ਹੋਣੀ ਚਾਹੀਦੀ ਹੈ, ਔਰ ਪੋਲਿਸੀ ਬਿਲਕੁਲ ਪਰਫੈਕਟ ਹੋਣੀ ਚਾਹੀਦੀ ਹੈ ਔਰ ਫੋਲੋ ਹੋਣੀ ਚਾਹੀਦੀ ਹੈ ਔਰ ਲੌਂਗ ਟਰਮ ਹੋਣੀ ਚਾਹੀਦੀ ਹੈ, ਇਟ ਸ਼ੁੱਡ ਨੋਟ ਬੀ ਜਸਟ ਸ਼ੋਰਟ ਟਰਮ, ਇਹਦੇ 'ਚ ਕੋਈ ਦੁਹਰਾਈ ਨਹੀਂ ਹੈਗੀ। ਲੇਕਿਨ ਥੋੜ੍ਹਾ ਜਿਹਾ ਮੈਂ ਇਸ ਤੋਂ ਅਲੱਗ ਜਾਵਾਂਗਾ, ਜਿਹੜੀ ਇਹ ਮੂਵਮੈਂਟ ਸ਼ੁਰੂ ਹੋ ਰਹੀ ਹੈ, ਐਕਚੁਲੀ ਦੇਖੋ ਇਹ ਸਪੋਰਟਸ ਪਰਫੋਰਮੈਂਸ ਦੇ ਵਿੱਚ ਬਹੁਤ ਘੱਟ ਪਰਸੈਂਟ ਮਦਦ ਕਰੇਗੀ, ਇਹ ਜਿਹੜਾ ਹੈਗਾ ਇਹ ਫੰਡਾ, ਇਹਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਹਰ ਏਜ ਦੀ ਆਪਣੀ ਲੋਕ ਪਾਪੂਲੇਸ਼ਨ ਆ ਉਹਨਾਂ ਨੂੰ ਥੋੜ੍ਹਾ ਹੈਲਥ ਕੌਂਸ਼ੀਅਸ ਥੋੜ੍ਹਾ ਇੱਧਰ ਨੂੰ ਲੈ ਕੇ ਜਾਵੇਗੀ, ਔਰ ਇਹ ਜ਼ਰੂਰੀ ਹੈ ਕਿ ਲੋਕ ਘਰੋਂ ਬਾਹਰ ਨਿਕਲਣਾ ਸ਼ੁਰੂ ਕਰਨਗੇ, ਜਦੋਂ ਘਰੋਂ ਬਾਹਰ ਨਿਕਲਣਗੇ ਬੱਚੇ ਨੇ, ਸੀਨੀਅਰਸ ਨੇ, ਐਡਲਟਸ ਨੇ, ਉਸੇ ਮਾਫ਼ ਕਰਨਾ, ਮੈਂ ਤੁਹਾਨੂੰ ਰੋਕਣਾ ਨਹੀਂ ਚਾਹੁੰਦਾ ਗਾ, ਸਵਾਲ ਇਹ ਹੈਗਾ ਜਦੋਂ ਨੌਜਵਾਨ ਘਰੋਂ ਬਾਹਰ ਨਿਕਲਦਾ ਨਾ, ਘਰੋਂ ਬਾਹਰ ਨਿਕਲਦਾ ਉਹਨੂੰ ਇਹ ਸੋਚਣਾ ਪੈਂਦਾ ਕਿ ਮੈਨੂੰ ਅੱਜ ਨੌਕਰੀ ਤੋਂ ਜਵਾਬ ਤਾਂ ਨਹੀਂ ਮਿਲ ਜੂਗਾ, ਸਵਾਲ ਇਹ ਹੈਗਾ ਕੋਈ ਸਾਹਿਬ ਜਦੋਂ 5 ਵਜੇ ਜਾਂ 4 ਵਜੇ ਐਕਸਾਈਜ਼ ਕਰਨ ਲਈ ਨਿਕਲਦਾ ਹੈਗਾ, ਉਹਦੇ ਜਹਿਨ ਵਿੱਚ ਇੱਕ ਗੱਲ ਚੱਲਦੀ ਹੈਗੀ ਹੈ ਅੱਜ ਮੈਂ 8-9 ਵਜੇ ਨੌਕਰੀ 'ਤੇ ਜਾਣਾ, ਮੈਨੂੰ ਜਵਾਬ ਤਾਂ ਨਹੀਂ ਦਿੱਤਾ ਜਾਊਗਾ, ਕੋਈ ਸਾਹਿਬ ਇਸ ਡਰ ਵਿੱਚ ਹੈ ਨੌਜਵਾਨ? ਦੇਖੋ ਇਹ ਜੋ ਤੁਸੀਂ ਕਹਿ ਰਹੇ ਹੋ ਮੈਂ ਇੰਨਾ ਜ਼ਿਆਦਾ ਇਹਦੇ ਨਾਲ ਸਹਿਮਤ ਨਹੀਂ ਹੈਗਾ, ਕਿਉਂਕਿ ਜਦੋਂ ਉਹ ਨੌਕਰੀ ਕਰ ਰਿਹਾ ਔਰ ਜਦੋਂ ਉਹਦੇ ਕੋਲ ਸ਼ਾਮ ਨੂੰ ਫ੍ਰੀ ਟਾਈਮ ਆ ਉਹ ਗਰਾਊਂਡ ਜਾ ਰਿਹਾ ਹੈ, ਅਤੇ ਉਹਨੂੰ ਡਰ ਕਿਸ ਚੀਜ਼ ਦਾ ਕਿ ਮੇਰੀ ਨੌਕਰੀ ਜਾਏਗੀ, ਕਿਉਂ ਉਹਦੀ ਨੌਕਰੀ ਜਾਏਗੀ? ਮੰਦੀ ਦਾ ਦੌਰ ਹੈ, ਸ਼ੁਰੂ ਹੋ ਚੁੱਕਿਆ, ਨਹੀਂ ਅਰਥ ਸ਼ਾਸਤਰੀ ਆ ਜਿਹੜੇ ਉਹ ਕਹਿੰਦੇ ਪਏ ਆ ਕਿ ਮੰਦੀ ਦਾ ਦੌਰ ਹੈ, ਇੰਡੀਆ ਨੂੰ ਖਤਰੇ ਵਿੱਚ ਲੈ ਰਿਹਾ। ਦੇਖੋ ਉਹ ਚੀਜ਼ ਬਿਲਕੁਲ, ਉਹ ਤੁਸੀਂ ਅਗਰ ਉੱਧਰ ਨੂੰ ਲੈ ਕੇ ਜਾਂਦੇ ਹੋ ਕਿ ਦੇਸ਼ ਜੋਬ ਨਹੀਂ ਹੈਗੇ, ਬੱਚਿਆਂ 'ਤੇ ਮੈਂਟਲ ਟੈਨਸ਼ਨ ਆ, ਦੈਟ ਵਿਲ ਕ੍ਰੀਏਟ ਪ੍ਰੋਬਲਮਸ ਫੋਰ ਦੇਅਰ ਹੈਲਥ ਇਨਸਟੈਡ ਆਫ ਬਿਲਡਿੰਗ ਦੇਅਰ ਹੈਲਥ। ਲੇਕਿਨ ਇਹ ਹੈ ਕਿ ਜਿਹੜੀ ਆਬੋਹਵਾ ਵੀ ਖਰਾਬ ਹੈ, ਕੋ ਸਾਹਿਬ ਉਹ ਤਾਂ ਦੇਖੋ ਜੀ ਵਿੱਚ ਅਸੀਂ ਦੌੜਨਾ, ਉਹ ਦੇਖੋ ਜੀ ਇਹ ਤਾਂ ਬਹੁਤ ਇੰਡੀਆ ਦੇ ਸ਼ਹਿਰਾਂ ਦੀ ਜਿਹੜੀ ਹਵਾ ਸਾਹ ਲੈਣ ਦੇ ਨਹੀਂ ਹੈਗੀ, ਜੋਗੀ ਹੈਗੀ, ਪਾਣੀ ਜਿਹੜਾ ਸਾਰਾ ਆਪਣਾ ਖਰਾਬ ਹੋ ਚੁੱਕਿਆ, ਜਿੱਥੋਂ ਇਹ ਨਾਰਾ ਦਿੱਤਾ ਗਿਆ ਉੱਥੇ ਵੀ ਪੋਲੂਸ਼ਨ ਬਹੁਤ ਹੈਗਾ। ਨਹੀਂ ਬਿਲਕੁਲ, ਲੇਕਿਨ ਤੁਸੀਂ ਜਾਣੇ ਰਹਿੰਦੇ ਹੋ ਕੋ ਸਾਹਿਬ ਵੀ ਉਹਨੂੰ ਤਾਂ ਠੀਕ ਕਰਨਾ ਨੈਕਸਟ ਸਟੈਪ ਆ, ਆ ਤਾਂ ਆਪਾਂ ਇੱਕ ਸੋਚ ਹੀ ਸਕਦੇ ਹਾਂ, ਮਾਰਨਿੰਗ ਆਪਾਂ ਘਰੋਂ ਤਾਂ ਨਿਕਲੀਏ, ਗਰਾਊਂਡ ਚਲੇ ਜਾਈਏ, ਵਾਕ ਕਰ ਲਈਏ, ਕੋਈ ਥੋੜ੍ਹਾ ਫਰੈਸ਼ ਹਵਾ ਹੀ ਆ ਜੂਗੀ ਸਵੇਰੇ ਸ਼ਾਮ। ਐਂਡ ਆਈ ਥਿੰਕ ਇਹਦੇ 'ਚ ਇਟਸ ਨੋਟ ਪੇਇੰਗ, ਹੀ ਇਜ਼ ਨੋ, ਆਪ ਤੁਹਾਨੂੰ ਕੋਈ ਪੈਸੇ ਲੋੜ ਨਹੀਂ। ਇੱਕ ਮਿੰਟ ਡਾਕਟਰ ਜਗਵੰਤ ਸਿੰਘ, ਹਾਂਜੀ, ਮੈਂ ਗੱਲ ਇਕਨੋਮੀ ਦੀ ਕਰਦਾ ਪਿਆ ਨਾਲ, ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ? ਦੇਖੋ ਗੱਲ ਇਕਨੋਮੀ ਦੀ, ਇਸ ਤਰੀਕੇ ਜੇ ਨਹੀਂ ਕਰਨੀ ਚਾਹੀਦੀ, ਮੈਨੂੰ ਦਰੁਸਤ ਕਰ ਦਿਓ, ਕੋਈ ਦਿੱਕਤ ਨਹੀਂ। ਮੈਂ ਇਹ ਗੱਲ ਕਹਾਂਗਾ ਕਿ ਅਰਥਚਾਰੇ ਨੇ ਤਾਂ ਆ ਕੇ ਹਰੇਕ ਚੀਜ਼ ਜੁੜ ਜਾਂਦੀ ਹੈ, ਜਿੱਦਾਂ ਹੁਣ ਝਾਖੜ ਸਾਹਿਬ ਇਹ ਗੱਲ ਕਰ ਰਹੇ ਸੀ, ਵੀ ਅਸੀਂ ਹਰਿਆਣੇ ਤੋਂ ਸਿੱਖ ਲਈਏ, ਅਤੇ ਹਰਿਆਣੇ ਦੇ ਪਹਿਲਾਂ ਪੰਜਾਬ ਨੰਬਰ 1 ਹੁੰਦਾ ਸੀ, ਹੁਣ ਪੰਜਾਬ ਕਿਤੇ ਨਜ਼ਰ ਨਹੀਂ ਆਉਂਦਾ, ਉਹਦਾ ਉਹੀ ਟਾਈਮ ਪੀਰੀਅਡ ਹੈ
और पंजाब में जो सिचुएशन बिगड़ी है उस टाइम पीरियड बिगड़ी है जो पर कैपिटल इनकम घटी है, जो इन्हों जी डी पी घटे, जो इन्हों का रेवन्यू घटे, जो इन्हों फंड एलोकेशन एजुकेशन से स्पोर्ट भी घटिया। हुण जाखड़ साहब कह रहे थे कि जो स्पोर्ट्स पॉलिसी बनाई वो हिसाब से कुछ नहीं हो रहा, ये बिल्कुल गल सच कह रहे हैं। जे मैं अपने टाइम की गल करा गवर्नमेंट कॉलेज लुधियाने जो मैं पढ़ता सी, हर गेम उत्थे चलती सी, एथलैटिक्स हुंदी सी, हॉकी हुंदी सी, क्रिकेट हुंदा सी। हुण मैं जदों किसे मौके इंस्पेक्शन ते जांदा मैनूं लगदा उत्थे कोई ग्राउंड काम दे लायक ही नहीं हैगी, तां उह सारीयां चीज़ां दा असर हुंदा इकॉनमी नाल जुड़दा ना सीधा सीधा रिश्ता है। जिहड़ा न्यूट्रीशन दा मसला जिहड़ा डॉक्टर गर्ग ने कहा उह भी साडी इकॉनमी दे नाल जुड़िया होया, क्योंकि साढ़े जो बहुत व्डा वर्ग है उन्होंने कमाई घट है, तो वह न्यूट्रीशन का इशू बनया हुआ। जो न्यूट्रीशन का इशू बनता है तो सब तो पहले तो न्यूट्रीशन, उस तो बाद बाकी गल छोटी जी गल कहांगा। एक तो यह है भी इस कोई दो राव नहीं कि स्पोर्ट्स पॉलिसी पहली गल तो है ही डिफेक्टिव, दूजी गल जिनी है उसके भी करप्शन हेरा फेरी भाई भतीजावाद ईवन सिलेक्शन प्रेरित ईवन जे दाखले होंगे एम बी मैं रजिस्ट्रा रहा मैं पता उत्तर उई भी इन्हें जी साइकिलिंग करी सी, हालांकि गेम में मैं कोई वो नहीं करता भी कितों ना कितों लैके सर्टिफिकेट चलो वह दाखला कर दो जो बंदा ग्रेजुएशन भी बहुत कुछ हो रहा है मतलब बहुत कुछ जे अफसर के जवाक आ रहे ने स्पोर्ट्स कोटे च मैनू तो लगता नहीं भी जो दूजा बंदा मेरी बेनती। दूजी गल मैं जी कहनी चाहना वो मैं ये कहनी चाहना भी जब असी गल करते हैं ना भी असी देश को अगे वधाउणा है, असी सेहत को फिट करना है, फलाना करना है, वो उन्होंने हुण कहा भी जे बॉडी फिट है तो माइंड फिट है, ठीक है ना। ज मैं कहना जे बॉडी फिट भी है जे माइंड फिट नहीं है तो बॉडी भी डिफेक्ट हो जाएगा, क्योंकि मन तो शरीर का आपस में संबंध है, दिमाग ने कंट्रोल करना दोहां चो जरूरी है। जे मन को नौकरी नहीं मिलती जी, डर है जी, बच्चा नशा च ना लग जाए जी, कल नू कोई मुकदमा ना हो जाए जी, कोई गां कोई ठट्ठा कोई आवारा पशु ना मार दे जी, कोई कुत्ता ना वढ के खा दे जी, सौ गल नौकरी ना चली जाए जी, जिहड़े बंदिआं नू खतरे पैदा होए हुए ने सारी सारी लगातार जीवन च प्रेशर है, वह प्रेशर दे नाल ब्लड प्रेशर वधदा है, उहदे नाल डायबिटीज। मेरे ते प्रेशर पै रहा, ब्रेक लेना, ब्रेक इन्ना प्रेशर है। एक छोटा जिहा ब्रेक लवांगे, ब्रेक तो वापस आवांगे। प्रेशर बहुत ज़्यादा है, इस प्रेशर नू रिड्यूस किवें कीता जावे, बहुत सारे सवाल है। खेड नीति का जिक्र होया, इस खेड नीति दे चाले जो सवाल यह आवे कि खिडारी ये सोचण लग पण कि मैं इस सूबे वालों नहीं उस सूबे वालों खेडना, फिर देश दे विच जिहड़ी एक नीति का जिक्र हो रहा वह नीति कित्थे जाके खड़दी हैगी, सवाल यह भी हैगा। पंजाब दे कई खिडारी दूजे सूबिआं दा रुख कर रहे हैं, तो पंजाब दे विचों कणक है जिहड़ी झोना हैगा वह भी दूजे सूबे विच वेख जांदा, फिर उन्होंने मंडिया दी नीतियां बनाउणियां पैंदियां, असीं कित्थे जाके फसे हुए हां, किहड़ा बॉर्डर है जिहड़ा साडे अगे खड़ा होया, असीं चर्चा किहड़ी करदे पए हां। फिट इंडिया दा रोड मैप की ब्रेक तों वापस आके होर सवाल होणगे जरूर। फिट इंडिया मूवमेंट को भी अपने जीवन दा हिस्सा बनाना है। ਵੱਡਾ ਸਵਾਲ ਅਸੀਂ ਇਹ ਪੁੱਛਦੇ ਕੌਮੀ ਖੇਡ ਦਿਹਾੜੇ ਮੌਕੇ ਫਿੱਟ ਇੰਡੀਆ ਮੂਵਮੈਂਟ ਨਾਲ ਮੋਦੀ ਕਿਸ ਨੂੰ ਹਿੱਟ ਕਰਨਗੇ? ਜਰੂਰ ਸਿੰਘ ਜਰਖੜ ਜੀ, ਸਵਾਲ ਇਹ ਹੈਗਾ ਸਾਡਾ ਜਿਹੜਾ ਸਿਲੇਬਸ ਹੁੰਦਾ ਖੇਡ ਸਿਲੇਬਸ ਵੀ ਮੈਂ ਉਸਨੂੰ ਕਹਿ ਸਕਦਾ ਹੈਗਾ ਜੀ ਜੀ, ਉਸ ਦੇ ਲਈ ਅਸੀਂ ਕਿੰਨਾ ਕੰਮ ਕੀਤਾ? ਕਹਿੰਦੇ ਇਹਦੇ ਵਿੱਚ ਐਚ ਆਰ ਡੀ ਮਿਨਿਸਟਰੀ ਵੀ ਇਨਵੋਲਵ ਹੈਗੀ ਹੈ, ਮੈਂ ਪੰਚਾਇਤਾਂ ਵਾਲਾ ਸਵਾਲ ਉਹਨਾਂ ਤੋਂ ਲੈ ਲੂੰਗਾ ਗਰਗ ਸਾਹਿਬ ਤੋਂ। ਸਵਾਲ ਇਹ ਹੈਗਾ ਸਾਨੂੰ ਛੋਟੇ ਹੁੰਦੇ ਤੋਂ ਕਿੰਨਾ ਦੱਸਿਆ ਜਾਂਦਾ ਕਿ ਖੇਡ ਨਾਲ ਆਹ ਹੋਵੇਗਾ ਹੋਵੇਗਾ, ਜਦੋਂ ਅਸੀਂ ਖੇਡਦੇ ਸੀਗੇ ਜਦੋਂ ਅਸੀਂ ਪੜ੍ਹਦੇ ਸੀਗੇ ਉਦੋਂ ਸਾਨੂੰ ਜਿਸ ਤਰੀਕੇ ਨਾਲ ਸਾਡੀ ਗਰੂਮਿੰਗ ਹੋਈ ਆ ਸਾਨੂੰ ਦੱਸਿਆ ਗਿਆ ਸੀਗਾ ਫਿਜ਼ੀਕਲ ਐਜੂਕੇਸ਼ਨ ਨਾਲ ਕੀ ਹੋਊਗਾ, ਸਪੋਰਟਸ ਵਿੱਚ ਪਾਰਟੀਸਪੇਟ ਤੁਸੀਂ ਕਰਦੇ ਹੋ ਉਹਦੇ ਨਾਲ ਕੀ ਹੋਊਗਾ, ਹੁਣ ਅੱਜ ਇਹ ਦੱਸਿਆ ਜਾ ਰਿਹਾ। ਹੁਣ ਤਾਂ ਉੱਥੇ ਕੰਪੀਟੀਸ਼ਨ ਵੀ ਮੋਬਾਈਲ ਗੈਜਟਸ 'ਤੇ ਹੋ ਰਿਹਾ, ਐਪਸ 'ਤੇ ਹੋ ਰਿਹਾ। ਬਿਲਕੁਲ, ਦੇਖੋ ਮੋਬਾਈਲ ਤਾਂ ਸਾਡਾ ਅੱਜ ਕੱਲ੍ਹ ਕਲਚਰ ਬਣ ਗਿਆ, ਅਤੇ ਜਿਸ ਤਰ੍ਹਾਂ ਤੁਸੀਂ ਸਵਾਲ ਕੀਤਾ ਵਾ ਉਸ ਟਾਈਮ ਸਾਡੇ ਮਨ 'ਚ ਜੋ ਅਸੀਂ ਪਹਿਲੀ ਦੂਸਰੀ ਤੀਸਰੀ ਕਲਾਸ ਪੜ੍ਹਦੇ ਸੀ ਜਾਂ ਰੇਡੀਓ 'ਤੇ ਮੈਚਾਂ ਦੀ ਕਮੈਂਟਰੀ ਸੁਣਦੇ ਸੀ ਉਸ ਟਾਈਮ 'ਤੇ ਅਸੀਂ ਉਹਦਾ ਟਾਰਗੇਟ ਬਣਾਉਂਦੇ ਵੀ ਅਸੀਂ ਵੀ ਟੌਪ ਦੇ ਪਲੇਅਰ ਬਣਨਾ ਵਾ, ਅਤੇ ਅੱਜ ਮੇਰੇ ਖਿਆਲ 10ਵੀਂ ਤੱਕ ਦੇ ਬੱਚੇ ਨੂੰ ਪਤਾ ਹੀ ਨਹੀਂ ਹੈ ਕਿ ਵੀ ਸਪੋਰਟਸ ਚੀਜ਼ ਹੈ ਕੀ ਚੀਜ਼ ਹੈ। ਪ੍ਰਾਇਮਰੀ ਸਕੂਲ ਲੈਵਲ ਦੇ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਆ ਇੱਥੇ ਕੋਈ ਪੋਲਿਸੀ ਨਹੀਂ, ਕੋਈ ਸਪੋਰਟਸ ਦਾ ਬਜਟ ਹੈ ਨਹੀਂ, ਔਰ ਤੁਸੀਂ ਹੈਰਾਨ ਹੋਵੋਗੇ ਪੰਜਾਬ ਦਾ ਪ੍ਰਾਇਮਰੀ ਸਕੂਲ ਲੈਵਲ ਦਾ 10,000 ਦਾ ਬਜਟ ਹੈ ਜਿਹੜਾ ਸਟੇਟ ਲੈਵਲ ਦਾ ਟੂਰਨਾਮੈਂਟ ਹੋਣਾ ਵਾ। 10,000 ਦਾ ਦਸ ਹਜ਼ਾਰ ਦੇ ਵਿੱਚ ਦੱਸੋ ਪੂਰੀ ਸਟੇਟ ਦਾ ਟੂਰਨਾਮੈਂਟ ਕਿੱਥੇ ਹੋ ਜਾਊਗਾ? ਅਤੇ ਜਿੰਨਾ ਟਾਈਮ ਪ੍ਰਾਇਮਰੀ ਸਕੂਲ ਅਤੇ ਜਿਹੜਾ ਗਰਾਸ ਰੂਟ 'ਤੇ ਔਰ ਖਾਸ ਕਰਕੇ ਲੜਕੀਆਂ ਲਈ ਸਪੈਸ਼ਲ ਕੋਈ ਪੋਲਿਸੀ ਨਹੀਂ ਹੁੰਦੀ ਹੈਗੀ, ਕਿਉਂਕਿ ਲੜਕੀਆਂ ਸਾਡੀਆਂ ਜੇ ਕੋਈ ਮਾੜਾ ਮੋਟਾ ਵਿਚਾਰੀਆਂ ਖੇਡਦੀਆਂ ਨੇ ਕਿਤੇ ਕੋਈ ਜੋਬ ਦੀ ਓਪਰਚੁਨਿਟੀ ਨਹੀਂ, ਕਿਤੇ ਕੋਈ ਅੱਗੇ ਜਾਣ ਦੀ ਓਪਰਚੁਨਿਟੀ ਹੈ ਨੀਗੀ, ਅਤੇ ਇਹ ਬਹੁਤ ਜ਼ਰੂਰੀ ਆ ਪ੍ਰਾਇਮਰੀ ਸਕੂਲ ਦੇ ਬੱਚਿਆਂ ਲਈ ਲੜਕੀਆਂ ਲਈ ਇੱਕ ਸਪੈਸ਼ਲ ਪੋਲਿਸੀ ਪੜੇ। ਠੀਕ ਹੈ, ਬਹੁਤ ਬਹੁਤ ਅਹਿਮ ਹੈ। ਹਾਂਜੀ ਬਾਬਾ ਜੀ। ਕੇ ਪੀ ਜੀ, ਜਿਹੜੇ ਤੁਸੀਂ ਆਂਕੜੇ ਦਿੱਤੇ ਮੋਟਾਪੇ ਲਈ ਉਹ ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ, ਪਰ ਮੈਂ ਨਾਲ ਇਹ ਵੀ ਕਹਿਣਾ ਚਾਹੁੰਦਾ ਵੀ ਜੇ ਉਹ ਮੋਟਾਪੇ ਵਾਲੇ ਜਿਹੜੇ ਵੀ ਲੋਕ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ ਹੈਗਾ
ਉਹ ਜੇ ਆਪਣੀ ਦਿਨਚਰਿਆ ਦੇ ਵਿੱਚ ਕਸਰਤ ਨੂੰ ਯੋਗਾ ਨੂੰ ਹਿੱਸਾ ਬਣਾਉਂਦੇ ਤਾਂ ਮੇਰੇ ਹਿਸਾਬ ਨਾਲ ਅੱਧੀ ਪਰਸੈਂਟੇਜ ਜਿਹੜੀ ਹੈ ਨਾ ਉਹ ਮੋਟਾਪੇ ਦੇ ਗੇੜ 'ਚ ਨਾ ਆਉਂਦੀ। ਦੂਸਰੀ ਗੱਲ ਇਹ ਹੈ ਕਿ ਇਹ ਪੀ ਐੱਮ ਸਾਹਿਬ ਨੇ ਜੋ ਅੱਜ ਇੱਕ ਹੁਲਾਰਾ ਦਿੱਤਾ ਹੈਗਾ ਉਹ ਇੱਕ ਪੁਸ਼ ਦਿੱਤਾ ਕਿ ਤੁਸੀਂ ਜੇ ਫਿੱਟ ਰਹੋਗੇ ਤਾਂ ਦੇਸ਼ ਵੀ ਫਿੱਟ ਹੋਊਗਾ, ਕਿਉਂਕਿ ਦੇਸ਼ ਦੇ ਵਿੱਚ 25 ਸਾਲ ਤੋਂ ਥੱਲੇ 35% ਜਿਹੜਾ ਹੈਗਾ 25 ਸਾਲ ਤੋਂ ਥੱਲੇ ਯੁਵਾ ਹੈਗਾ ਅਤੇ 65% ਜਿਹੜਾ ਹੈਗਾ 35 ਸਾਲ ਤੋਂ ਥੱਲੇ ਆ। ਅਤੇ ਜਿਹੜਾ ਯੂਥ ਨੇਸ਼ਨ ਇਹਨੂੰ ਕਿਹਾ ਜਾਂਦਾ ਹੈਗਾ, ਜੇ ਸਾਡਾ ਯੂਥ ਹੀ ਫਿੱਟ ਨਹੀਂ ਹੈਗਾ ਅਸੀਂ ਨੂੰ ਕੰਟਰੀ ਨੂੰ ਫਿੱਟ ਕਿੱਦਾਂ ਕਹਿ ਸਕਦੇ ਹੈਗੇ ਹਾਂ? ਅਤੇ ਇਹਦੇ ਨਾਲ ਨਾਲ ਜਿਹੜਾ ਹੈਗਾ ਕੰਫਰਟ ਜ਼ੋਨ ਜਿਹੜੀ ਆ ਉਹ ਬਹੁਤ ਖਰਾਬ ਕਰ ਰਹੀ ਹੈ। ਤੁਸੀਂ ਯਾਰ ਬੱਚਿਆਂ ਦਾ ਅਸੀਂ ਉਸ ਤੋਂ ਬਾਅਦ ਯੂਥ ਸਾਡਾ ਬਾਹਰ ਜਾ ਰਿਹਾ ਬਾਬਾ ਜੀ, ਨਹੀਂ ਯੂਥ ਮੈਂ ਪੰਜਾਬ ਦੀ ਵੀ ਗੱਲ ਕਰ ਲੈਣਾ ਥੋੜ੍ਹੀ ਜੀ, ਇੱਥੇ ਤਾਂ ਆਈਲੈਟ ਸੈਂਟਰ ਜ਼ਿਆਦਾ ਜਿਹੜੇ ਜਾ ਰਹੇ ਨੇ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਪਰ ਜਿਹੜੇ ਇੱਥੇ ਹੈਗੇ ਸਪੋਰਟ ਸੈਂਟਰ ਜ਼ਿਆਦਾ ਖੁੱਲ੍ਹਣ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਊਗੀ। ਸਪੋਰਟ ਸੈਂਟਰ ਮੈਂ ਕੱਢ ਦੇਖਦਾ, ਆਈਲੈਟ ਸੈਂਟਰ ਉੱਥੇ ਬੋਰਡ ਥਾਂ ਤੇ ਲੱਗੇ ਪਏ ਆ, ਪੀ ਜੀ ਉੱਥੇ ਉਹਨਾਂ ਨੂੰ ਪੁੱਛ ਵੀ ਤਾਂ ਕਰਦਾ ਕਿ ਤੁਸੀਂ ਜਾਓ। ਮੈਂ ਤੁਹਾਨੂੰ ਦੱਸਿਆ 8 ਸਟੇਡੀਅਮ ਚੰਡੀਗੜ੍ਹ ਬਣੇ ਹੋਏ ਨੇ, ਤੁਸੀਂ ਦੇਖ ਕੇ ਆਓ, ਸਟੇਟ ਆਫ ਦਾ ਆਰਟ ਸਟੇਡੀਅਮ ਬਣੇ ਨੇ, ਪਰ ਉੱਥੇ ਬਹੁਤ ਜ਼ਿਆਦਾ ਲੋਕ ਨਹੀਂ ਹੈਗੇ। ਅੱਛਾ ਜਿਹੜੇ ਲੋਕ ਜਿਹੜੇ ਪਾਰਕਾਂ ਦੇ ਵਿੱਚ ਓਪਨ ਜਿਮ ਬਣੇ ਹੋਏ ਨੇ ਉੱਥੇ ਕਸਰਤ ਕਰਦੇ ਨੇ ਉਹ ਫਿੱਟ ਪਏ ਨੇ, ਜਿਹੜੇ ਨਹੀਂ ਜਾਂਦੇ ਹੈਗੇ ਉਹ ਕਿਤੇ ਨਾ ਕਿਤੇ ਬਿਮਾਰ ਨੇ, ਉਹਨਾਂ ਨੂੰ ਪ੍ਰੋਬਲਮਸ ਨੇ। ਗਰਗ ਸਾਹਿਬ ਇਹ 'ਚ ਮਿਨਿਸਟਰੀ ਆਫ ਪੰਚਾਇਤੀ ਰਾਜ ਰੂਰਲ ਡਿਵੈਲਪਮੈਂਟ ਵੀ ਉਹ ਉਹਨਾਂ ਨੇ ਵੀ ਨਾਲ ਜੁੜਨਾ ਹੈਗਾ। ਤੁਸੀਂ ਵਾਰ ਵਾਰ ਪੰਚਾਇਤੀ ਰਾਜ ਦੀ ਗੱਲ ਕਰਦੇ ਹੋ, ਤੁਸੀਂ ਉਹਨਾਂ ਨੂੰ ਗ੍ਰਾਮ ਸਭਾ ਦੀ ਗੱਲ ਕਰਦੇ ਹੋ, ਜੇ ਉਹਨਾਂ ਨੂੰ ਸਟਰੈਂਥਨ ਕੀਤਾ ਜਾਵੇ ਮੈਨੂੰ ਤਾਂ ਇਹ ਨੀਤੀਆਂ ਇਹ ਮੂਵਮੈਂਟ ਆ ਜਿਹੜੀ ਘਰ ਘਰ ਪਹੁੰਚ ਸਕਦੀ ਹੈ ਜੇ ਚਾਹਿਆ ਜਾਵੇ। ਤੁਹਾਡੀ ਗੱਲ ਪਹਿਲਾਂ ਤਾਂ ਮੈਂ ਇਹਨਾਂ ਦੀ ਗੱਲ ਦੀ ਗੱਲ ਕਹਾਂਗਾ, ਇਹ ਕਹਿਣਾ ਕਿ ਵੀ ਜੇ ਉਹ ਕਸਰਤ ਕਰਦੇ ਹੋਰ, ਮੈਂ 40 ਕਿਲੋਮੀਟਰ ਸਾਈਕਲ ਰੋਜ਼ ਚਲਾਉਂਦਾ ਸੀ, ਇਹਦੇ ਬਾਵਜੂਦ ਮੈਨੂੰ ਹਾਰਟ ਅਟੈਕ ਹੋਇਆ ਅਤੇ ਮੈਂ ਨਾ ਸਮੋਕਰ ਹਾਂ, ਨਾ ਮੈਂ ਡਾਇਬਟਿਕ ਹਾਂ, ਨਾ ਮੈਨੂੰ ਬਲੱਡ ਪ੍ਰੈਸ਼ਰ ਹੈ। ਇਹ ਗੱਲਾਂ ਬੜੀਆਂ ਅਸੀਂ ਕਿਤਾਬੀ ਜੀਆਂ ਗੱਲਾਂ ਕਰਦੇ ਹਾਂ ਵੀ ਜੇ ਆਹ ਹੁੰਦਾ ਐਂ ਹੁੰਦਾ, ਸਟੈਟਿਸਟਿਕਲੀ ਇਹ ਡਾਟਾ ਠੀਕ ਨਹੀਂ ਹੈ ਜੋ ਇਹ ਕਹਿੰਦੇ ਨੇ। ਉਹ ਸੁਣੀ ਸੁਣਾਈ ਗੱਲ ਜੋ ਮਰਜ਼ੀ ਕਹਿ ਦੀ ਆਪਾਂ, ਉਹ ਤਾਂ ਕਹਿਣਗੇ ਆਪ ਤੋਂ ਆਪਾਂ ਕਰ ਸਕਦੇ ਹਾਂ। ਦੂਜੀ ਗੱਲ ਜਿਹੜੀ ਤੁਸੀਂ ਕਹੋ ਗ੍ਰਾਮ ਪੰਚਾਇਤਾਂ ਦੀ, ਜੇ ਗ੍ਰਾਮ ਸਭਾ ਬੁਲਾਈ ਜਾਂਦੀ ਹੈ, ਗ੍ਰਾਮ ਸਭਾ ਜਿਹੜੀ ਹੈ ਗੇਮਾਂ ਦੇ ਵਾਸਤੇ ਵੀ ਹੈਲਪ ਕਰੇਗੀ, ਉੱਥੇ ਸਟੇਡੀਅਮ ਵੀ ਬਣਾਉਣ 'ਚ ਹੈਲਪ ਕਰੇਗੀ, ਬੱਚਿਆਂ ਨੂੰ ਨਸ਼ਾ ਤੋਂ ਰੋਕ ਕੇ ਖੇਡਾਂ ਚਲਾਉਣ 'ਚ ਵੀ ਹੈਲਪ ਕਰੇਗੀ, ਕਿਉਂਕਿ ਉੱਥੇ ਡਿਸੀਜ਼ਨ ਮੇਕਿੰਗ 'ਚ ਆਉਂਦਾ। ਜੇ ਉਹਨੂੰ ਕੋਈ ਨੌਕਰੀ ਨਹੀਂ ਵੀ ਮਿਲਦੀ ਜਿੰਨਾ ਚਿਰ ਉਹ, ਉਨਾ ਚਿਰ ਘੱਟੋ ਘੱਟ ਡਿਸੀਜ਼ਨ ਮੇਕਿੰਗ 'ਚ ਉਹਨੂੰ ਲੱਗਦਾ ਵੀ ਮੇਰੀ ਕੋਈ ਪੁੱਛ ਆ। ਇਹ ਜਿਹੜੀ ਪੁੱਛ ਨਾ ਹੋਣਾ ਹੈ, ਇਹ ਟੈਰਰਿਜ਼ਮ ਵੇਲੇ ਜਦ ਨੌਜਵਾਨ ਦੀ ਪੁੱਛ ਖਤਮ ਹੋ ਗਈ ਸੀ ਉਹਨੇ ਗੰਨ ਚੁੱਕ ਲਈ, ਅੱਜ ਉਹ ਨਸ਼ਿਆਂ ਚਲਾ ਗਿਆ। ਜਦ ਤੁਹਾਡੀ ਨੌਜਵਾਨ ਦੀ ਜਿਹੜੀ ਇਹ ਕਹਿੰਦੇ ਨੇ 35 ਸਾਲ ਤੋਂ ਘੱਟਦੀ ਆਬਾਦੀ ਦੀ ਜਦ ਪੁੱਛ ਨਹੀਂ ਹੁੰਦੀ, ਅਸੀਂ ਗੱਲਾਂ ਕਿੰਨਾ ਦੀਆਂ ਕਰਦੇ ਹਾਂ? ਜਿਹਨਾਂ ਕੋਲ ਕਾਰਾਂ ਨੇ, ਜਿਹਨਾਂ ਕੋਲ ਵੱਡੀਆਂ ਕੋਠੀਆਂ ਨੇ, ਜਿਹਨਾਂ ਕੋਲ ਵੱਡੇ ਸ਼ੋਅਰੂਮ ਨੇ, ਜਿਹਨਾਂ ਕੋਲ ਵੱਡੇ ਫਾਰਮ ਨੇ, ਅਸੀਂ ਉਹਨਾਂ ਦੀ ਗੱਲ ਕਰਦੇ ਹਾਂ। ਅਸੀਂ ਜਿਹੜੇ ਆਮ ਪਿੰਡਾਂ ਦੀ ਯੂਥ ਹੈ, ਜਿਹੜੀ ਪਿੰਡਾਂ 'ਚ ਬੈਠੀ ਹੈ, ਜਿੱਥੇ 5,000 ਰੁਪਏ ਮਹੀਨੇ ਤੋਂ ਘੱਟ ਗੁਜ਼ਾਰਾ ਕਰਨ ਵਾਲੇ 73% ਪੰਜਾਬ ਨੇ ਪੰਜਾਬ ਦੇ, ਜਿੱਥੇ ਜੇ 10,000 ਤੱਕ ਗਿਣੀਏ ਤਾਂ 90% ਪਰਿਵਾਰ ਹੋ ਜਾਂਦੇ ਨੇ, ਮੈਂ ਉਹਨਾਂ ਦੀ ਗੱਲ ਕਰਦਾ। ਜਿੱਥੇ 33% ਜਿਹੜੇ ਕਿਸਾਨ ਨੇ ਉਹਨਾਂ ਕੋਲ 2 ਹੈਕਟੇਅਰ ਤੋਂ ਘੱਟ ਜ਼ਮੀਨ ਹੈ, ਮਾਰਜਨਲ ਅਤੇ ਸਮਾਲ ਫਾਰਮਰ ਨੇ। ਮੈਂ ਫਿੱਟ ਇੰਡੀਆ ਵੀ ਸਮਝਣਾ ਚਾਹੁੰਦਾ, ਜੇ ਤੁਸੀਂ ਪਿੰਡਾਂ ਦੀ ਗੱਲ ਕਰ ਰਹੇ ਹੋ, ਇਹਦੇ ਵਿੱਚ ਪਿੰਡਾਂ ਵਾਲਾ ਭਾਰਤ ਹੈਗਾ? ਇਹ ਹੈ ਨਹੀਂ, ਇਹੀ ਮੈਂ ਕਹਿੰਦਾ, ਇਹ ਅਰਬਨ ਭਾਰਤ ਦੀ ਗੱਲ ਆ ਸਾਰੀ। ਅਰਬਨ ਜਿਹੜਾ ਇੰਡੀਆ, ਅਰਬਨ ਇੰਡੀਆ ਦੇ ਵਿੱਚ ਵੀ ਅਪਰ ਕਲਾਸ ਹੀ ਆ, ਅਰਬਨ ਇੰਡੀਆ ਜਿਹੜੀਆਂ ਬਸਤੀਆਂ ਨੇ ਉਹਦੀ ਕੋਈ ਗੱਲ ਨਹੀਂ, ਬਸਤੀਆਂ 'ਚ ਪੀਣ ਨੂੰ ਪਾਣੀ ਨਹੀਂ ਮਿਲ ਰਿਹਾ। ਅਸੀਂ ਪਾਣੀ ਦੀ ਵੀ ਗੱਲ, ਉਹਨਾਂ ਇੱਕੋ ਕਿਸਾਨ ਜਿਹਨਾਂ ਨੇ ਜਿਹੜੇ ਬੋਤਲਾਂ ਖਰੀਦ ਕੇ ਪਾਣੀ ਪੀਂਦੇ ਨੇ, ਉਹਨਾਂ ਨੂੰ ਕਿਆ ਪਤਾ ਵੀ ਗਰੀਬ ਆਦਮੀ ਨੂੰ ਪਾਣੀ ਕਿਵੇਂ ਮਿਲਣਾ। ਸੋ ਜਦ ਤੁਸੀਂ ਆਪਦੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਜਿਹੜਾ ਲੋਕਾਂ ਦਾ ਪਾਣੀ, ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਕੱਲ੍ਹ ਅਸੀਂ ਇੱਥੋਂ ਦੇ ਜਿਹੜਾ ਪੰਜਾਬ ਦਾ ਪੰਚਾਇਤ ਮੰਤਰੀ ਨੇ, ਉਹ ਹਾਇਰ ਐਜੂਕੇਸ਼ਨ ਮਿਨਿਸਟਰ ਵੀ ਨੇ, ਉਹਨਾਂ ਨੂੰ ਮਿਲੇ ਮਨਰੇਗਾ ਦੀ ਗੱਲ ਕਰੀ, ਅਸੀਂ ਤਾਂ ਕਹਿੰਦੇ ਬੜਾ ਕੰਮ ਕਰਦੇ ਹਾਂ ਪਰ ਅਸੀਂ ਕੀ ਕਰੀਏ, ਸਾਡਾ ਪੰਚਾਇਤ ਸਕੱਤਰ ਪਟਵਾਰੀ ਸਾਡੀ ਗੱਲ ਨਹੀਂ ਸੁਣਦੇ। ਮੈਂ ਕਿਹਾ ਜੀ ਫਿਰ ਤੁਸੀਂ ਮੰਤਰੀ ਕਾਹਦੇ ਵਾਸਤੇ ਹੋ? ਜੇ ਸਰਕਾਰ ਇਹੀ ਜੀ ਕਹਿੰਦੀ ਹੈ, ਮੈਂ ਕਿਹਾ ਮੈਂ ਰਜਿਸਟਰ ਹੋਇਆ ਸੀ, ਸਾਰਾ ਪੇਪਰ ਲੀਕ ਬੰਦ ਕਰਤਾ ਸੀ MBBS ਦਾ, ਐਂ ਨਹੀਂ ਹੁੰਦਾ। ਮੈਂ ਕਿਹਾ ਤੁਹਾਡੇ ਜ਼ਿਲ੍ਹੇ 'ਚ ਐਕਟਿੰਗ ਸਮਰ ਰਿਹਾ, ਮੈਂ ਕਿਹਾ ਉੱਥੇ ਤੁਸੀਂ ਜਾ ਕੇ ਪੁੱਛ ਲਓ ਵੀ ਹਸਪਤਾਲ ਕਿੰਨਾ ਚੱਲਦਾ ਸੀ ਡਿਊਰਿੰਗ ਬਲਿਊ ਸਟਾਰ। ਠੀਕ, ਸੋ ਐਂ ਨਹੀਂ ਹੁੰਦਾ। ਸਵਾਲ ਇਹ, ਜਦ ਸਰਕਾਰ ਇੰਨੇ ਹਥਿਆਰ ਹੀ ਸੁੱਟ ਗਈ ਅਤੇ ਪੰਜਾਬ ਦਾ ਪੰਚਾਇਤ ਮੰਤਰੀ ਇਹ ਕਹਿੰਦਾ ਵੀ ਸਾਡੇ ਤਾਂ ਹੱਥ ਖੜੇ ਨੇ, ਅਸੀਂ ਤਾਂ ਮਨਰੇਗਾ ਲਾਗੂ ਨਹੀਂ ਕਰ ਸਕਦੇ, ਅਸੀਂ ਤਾਂ ਗ੍ਰਾਮ ਸਭਾ ਬੁਲਾ ਨਹੀਂ ਸਕਦੇ, ਉਸ ਖੇਡਾਂ ਕਿੱਥੋਂ ਖਿਲਾ ਦੇਣ? ਠੀਕ ਹੈ, ਸਟੇਡੀਅਮ ਕਿਵੇਂ ਕਰਦੇ? ਡਾਕਟਰ ਜਗਵੰਤ ਸਿੰਘ, ਮੈਂ ਇੱਕ ਸਵਾਲ ਕੀਤਾ ਸੀਗਾ ਵੀ ਫਿੱਟ ਇੰਡੀਆ ਮੂਵਮੈਂਟ ਨਾਲ ਮੋਦੀ ਕਿਸ ਨੂੰ ਹਿੱਟ ਕਰਨਗੇ? ਹਿੱਟ ਦੇ 2 ਮਤਲਬ ਹੁੰਦੇ ਆ, ਕਿਹੜਾ ਮਤਲਬ ਜ਼ਿਆਦਾ ਤੁਹਾਨੂੰ ਜ਼ਿਆਦਾ ਫਿੱਟ ਲੱਗਦਾ ਪਿਆ? ਜਿਹੜਾ ਇਹ ਕੰਪੇਨ ਹੈ ਨਾ, ਉਹ ਤਾਂ ਸਹੀ ਹੈ, ਜਿੱਥੇ ਉਹ ਕੰਮ ਕਰਨਾ ਚਾਹੁੰਦੇ ਆ, ਜਿਸ ਪਾਸੇ ਧਿਆਨ ਦਿਓ, ਇਸ ਅੱਜ ਖਿੱਚਣ ਦੀ ਕੋਸ਼ਿਸ਼ ਕੀਤੀ ਗਈ, ਉਹ ਸਹੀ ਹੈ। ਪਰ ਜਦ ਤੱਕ ਅਸਲ ਮਾਇਨੇ ਦੇ ਵਿੱਚ ਉਹਦੇ ਬਜਟ ਐਲੋਕੇਸ਼ਨ ਨਹੀਂ ਹੋਏਗੀ, ਸਕੂਲ ਲੈਵਲ ਤੋਂ ਉੱਪਰ ਤੱਕ ਨਹੀਂ ਹੋਏਗੀ, ਇਹ ਕੁਛ ਸੁਧਾਰ ਨਹੀਂ ਹੋ ਸਕਦੇ। ਔਰ ਸਾਡੇ ਇਹ ਸਾਰਾ ਜਿਹੜਾ ਕੰਮ ਥੱਲੇ ਗਿਆ ਨਾ, ਇਹਨੂੰ ਮੈਂ ਇੱਕ ਚੀਜ਼ ਨੂੰ ਹੋਰ ਰਿਲੇਟ ਕਰ ਰਿਹਾ, ਗੌਰਮੈਂਟ ਸਕੂਲ ਦੇ ਸਾਰਿਆਂ ਦੇ ਬਜਟ ਘੱਟ ਦੇਣ ਕਰਕੇ ਉਹਨਾਂ ਦੇ ਪਰਫੋਰਮੈਂਸ ਉੱਕੜ ਗਈ, ਅਸੀਂ ਪਬਲਿਕ ਪ੍ਰਾਈਵੇਟ ਸਕੂਲ ਵੱਲ ਨੂੰ ਚਲੇ ਗਏ, ਔਰ ਬਹੁਤੇ
ਇਹ ਕਿਸ ਨੂੰ ਹਿੱਟ ਕਰੇਗੀ, ਕਿਸ ਨੂੰ ਇਹ ਫਿੱਟ ਕਰੇਗੀ, ਇਹ ਤਾਂ ਵਕਤ ਦੱਸੇਗਾ ਸੰਤੋਖ ਸਾਹਿਬ। ਲਾਸਟ ਸਵਾਲ ਤੁਹਾਡੇ ਤੋਂ ਲੈਣਾ ਸੰਤੋਖ ਸਾਹਿਬ, ਇਹ ਜਿਹੜੀ ਮੁਹਿੰਮ ਹੈਗੀ ਹੈ ਇਹ ਲੰਬੀ ਚੱਲਣੀ ਹੈਗੀ ਹੈ, ਅਲੱਗ ਅਲੱਗ ਵਿਸ਼ਿਆਂ 'ਤੇ ਮੁਹਿੰਮ ਚੱਲਣੀ ਹੈ, ਸਰੀਰਕ ਫਿਟਨੈਸ ਪਹਿਲੇ ਸਾਲ, ਦੂਜੇ ਸਾਲ ਖਾਣ ਦੀਆਂ ਆਦਤਾਂ, ਤੀਜੇ ਸਾਲ ਚੁਗਿਰਦਾ ਸਾਡਾ ਜੀਵਨ ਸ਼ੈਲੀ, ਅਤੇ ਆਖਰੀ ਸਾਲ ਹੈ ਜਿਹੜਾ ਬਿਮਾਰੀਆਂ ਨਾਲ ਲੜਨ ਵਾਸਤੇ ਹੈ ਸਾਰਾ ਕੁਛ। ਇਹ ਜਿਹੜੇ ਸਾਰਾ ਪੂਰਾ ਸਿਲੇਬਸ ਬਣਾਇਆ ਗਿਆ ਹੈਗਾ, ਬਤੌਰ ਖਿਡਾਰੀ ਬਤੌਰ ਕੋਚ, ਫਿਰ ਤੁਹਾਡੇ ਤੋਂ ਸਵਾਲ ਮੈਂ ਕਰਦਾ, ਇਹ ਸਿਲੇਬਸ ਆ ਜਿਹੜਾ ਜ਼ਮੀਨ 'ਤੇ ਉਤਰ ਸਕਦਾ? ਤੁਸੀਂ ਤਾਂ ਬਾਹਰੋਂ ਕੋਚਿੰਗ ਲੈ ਕੇ ਆਇਓ, ਬਾਹਰੋਂ ਪੜ੍ਹ ਕੇ ਆਇਓ, ਸਾਰੇ ਕਹਿੰਦੇ ਬਾਹਰਲਿਆਂ ਨੂੰ ਬਹੁਤ ਕੁਛ ਪਤਾ ਹੁੰਦਾ ਸੰਧੂ ਕੋਚ ਸਾਹਿਬ, ਇਸ ਲਈ ਪੁੱਛ ਦੇਖੋ ਇਹ ਜਿਹੜਾ ਇਹ ਸਾਰੀ ਤਰਤੀਬ ਬਣਾਈ ਹੋਈ ਆ, ਇਹ ਬਹੁਤ ਔਖੀ ਆ ਦੇਸ਼ ਦੇ ਵਿੱਚ ਪ੍ਰੈਕਟੀਕਲ ਰੂਪ ਇਹਨੂੰ ਦੇਣਾ, ਲੇਕਿਨ ਜਿਹੜੀ ਇਹ ਮੁਹਿੰਮ ਚਲਾਈ ਗਈ ਆ, ਮੈਂ ਇਹਦੇ ਬਹੁਤ ਜ਼ਿਆਦਾ ਹੱਕ 'ਚ ਹਾਂ ਕਿ ਹਰ ਇੱਕ ਬੰਦੇ ਨੂੰ ਐਕਚੁਲੀ ਇਸ ਮੇਰੇ ਮੁਤਾਬਕ ਇਹ ਫਿਟਨੈਸ ਅਵੇਅਰਨੈਸ ਡਰਾਈਵ ਹੈ ਕਿ ਥੋੜ੍ਹੀ ਜਿਹੀ ਜਾਗਰਤੀ ਲਿਆਉਣੀ ਪਿੰਡਾਂ ਦੇ ਬੱਚਿਆਂ ਵਿੱਚ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਵੀ। ਜਿਵੇਂ ਡਾਕਟਰ ਸਾਹਿਬ ਕਹਿ ਰਹੇ ਨੇ, ਮੈਂ ਬਿਲਕੁਲ ਸਹਿਮਤ ਹਾਂ ਕਿ ਇਹ ਜਿਹੜੀ ਹੈਗੀ ਆ ਕਿ ਜਿਹੜੇ ਹਾਈ ਪ੍ਰੋਫਾਈਲ ਨੇ ਜਿਨ੍ਹਾਂ ਨੂੰ ਬਿਲਕੁਲ ਰੱਜ ਕੇ ਖਾਣਾ ਮਿਲਦਾ ਹੈ, ਉਹ ਜਾਂਦੇ ਨੇ ਐਕਸਰਸਾਈਜ਼ ਲਈ ਕਿ ਉਹਨਾਂ ਨੇ ਖਾਣਾ ਹਜ਼ਮ ਕਰਨਾ ਹੈ, ਲੇਕਿਨ ਇਹ ਜਿਹੜੇ ਆਪਣੀ ਯੂਥ ਆ ਜਾਂ ਬੱਚੇ ਨੇ ਪਿੰਡਾਂ 'ਤੇ, ਉਹ ਜਿਨ ਗਰਾਊਂਡ 'ਚ ਆਉਂਦੇ ਨੇ, ਹੁਣ ਇਹਨਾਂ ਦੀਆਂ ਮੈਂ ਕਈ ਵਾਰ ਉੱਥੋਂ ਫੋਟੋਆਂ ਵੇਖਦਾ, ਪਿੰਡਾਂ ਦੇ ਬੱਚੇ ਹੁੰਦੇ ਨੇ ਸਾਰੇ ਉੱਥੇ, ਔਰ ਮੇਲਾ ਲੱਗਿਆ ਹੁੰਦਾ, ਉਹ ਬੱਚੇ ਖਾ ਹੀ ਰਹੇ ਨੇ, ਉਹ ਬੱਚਿਆਂ ਨੂੰ ਮਿਲ ਰਿਹਾ, ਉਹ ਆ ਰਿਹਾ। ਤੋ ਇੱਦਾਂ ਆਪਾਂ ਨੂੰ ਇਹਨਾਂ ਕੀ ਕਹਿੰਦੇ ਨੇ ਪੈਸੀਮਿਸਟਿਕ ਨਹੀਂ ਹੋਣਾ ਚਾਹੀਦਾ, ਆਪਾਂ ਨੂੰ ਪੋਜ਼ਿਟਿਵ ਹੋ ਕੇ ਚੱਲਣਾ ਚਾਹੀਦਾ ਹੈ। ਚਲੋ ਫਿਟਨੈਸ ਅਵੇਅਰਨੈਸ ਡਰਾਈਵ ਤੁਸੀਂ ਕਿਹਾ, ਫਿਟਨੈਸ ਗਰਾਊਂਡ ਡਰਾਈਵ ਹੈ, ਹਾਂਜੀ ਫਿਟਨੈਸ ਗਰਾਊਂਡ ਡਰਾਈਵ ਹੈ, ਬਿਲਕੁਲ ਹੋਇਆ ਜਾਵੇਗੀ, ਅਸੀਂ ਇਹਦੇ ਵਿੱਚ ਫੋਲੋ ਕਰਾਂਗੇ ਇਸ ਚੀਜ਼ ਨੂੰ, ਔਰ ਇੱਧਰ ਨੂੰ ਜਾਣ ਦੀ ਕੋਸ਼ਿਸ਼ ਕਰਾਂਗੇ, ਬਿਲਕੁਲ ਹੈ। ਠੀਕ ਹੈ ਜਰਖੜ ਸਾਹਿਬ, ਬਤੌਰ ਖੇਡ ਪੱਤਰਕਾਰ, ਇਹ ਖੇਡ ਪੱਤਰਕਾਰ ਇਸ ਮੂਵਮੈਂਟ ਬਾਰੇ ਕੀ ਲਿਖੂਗਾ ਫਟਾਫਟ? ਦੇਖੋ ਇਹ ਕੰਪੇਨ ਬਹੁਤ ਵਧੀਆ ਚੱਲਣੀ ਚਾਹੀਦੀ ਹੈ, ਪਰ ਇਹ 'ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਠੀਕ ਹੈ, ਠੀਕ ਹੈ। ਜਿੱਦਾਂ ਪੰਜਾਬ ਦੇ ਵਿੱਚ ਖੇਡਾਂ ਲਈ ਬੜਾ ਕੁਛ ਹੋਇਆ ਪਹਿਲੀ ਸਰਕਾਰ 'ਚ, ਪਰ ਕਬੱਡੀ ਕੱਪ ਹੋਏ, ਉਹ ਰਾਜਨੀਤੀ ਹੋਏ, ਰਾਜਨੀਤਿਕ ਵੋਟਾਂ ਬਣਾਈਆਂ ਗਈਆਂ, ਉਹੋ ਜਿਹਾ ਸਿਸਟਮ ਨਹੀਂ ਹੋਣਾ ਚਾਹੀਦਾ। ਫਿਟਨੈਸ ਹੋਣੀ ਚਾਹੀਦੀ ਆ। ਮੈਂ ਹੁਣ ਆਸਟ੍ਰੇਲੀਆ ਤੋਂ ਆਇਆ, ਉੱਥੇ 75 ਸਾਲ ਤੋਂ ਲੈ ਕੇ 80 ਸਾਲ ਦੇ ਬੰਦਿਆਂ ਦੀ ਹਾਕੀ ਲੀਗ ਚੱਲਦੀ, ਮੈਂ ਦੇਖੀ 8-8 ਟੀਮਾਂ ਖੇਡ ਰਹੀਆਂ ਨੇ ਸਿਡਨੀ 'ਚ, ਮੈਲਬੋਰਨ ਦੇ ਵਿੱਚ, ਅਤੇ ਇੱਥੇ ਸਾਡੇ ਨੂੰ ਅਸੀਂ ਨੌਜਵਾਨ ਫਿੱਟ ਕਰਨ ਨੂੰ ਅਸੀਂ ਕਿੰਨਾ ਪ੍ਰੋਬਲਮਾਂ ਦੇ ਵਿੱਚ ਆਏ ਪਏ ਹਾਂ। ਇਸ ਕਰਕੇ ਸਾਨੂੰ ਅਵੇਅਰਨੈਸ ਦੇ ਵਿੱਚ ਜਾਣਾ ਚਾਹੀਦਾ, ਔਰ ਅਵੇਅਰਨੈਸ ਲੈਣੀ ਚਾਹੀਦੀ ਹੈ, ਤਾਂ ਹੀ ਅਸੀਂ ਜੋ ਜਾਗਰੂਕ ਹੋਵਾਂਗੇ ਅਤੇ ਪ੍ਰਾਇਮਰੀ ਤੋਂ ਲੈ ਕੇ ਬਜ਼ੁਰਗ ਤੱਕ ਫਿੱਟ ਰਹਾਂਗੇ। ਚਲੋ ਬਹੁਤ ਧੰਨਵਾਦ ਜਰੂਰ ਸਿੰਘ ਜਰਖੜ ਤੁਹਾਡਾ, ਗੁਰਬਖਸ਼ ਸਿੰਘ ਸੰਧੂ ਤੁਹਾਡਾ ਬਹੁਤ ਧੰਨਵਾਦ, ਵਿਕਰਮ ਬਾਬਾ ਤੁਹਾਡਾ ਬਹੁਤ ਧੰਨਵਾਦ, ਡਾਕਟਰ ਪਹਿਲਾ ਗਰਗ ਤੁਹਾਡਾ ਬਹੁਤ ਧੰਨਵਾਦ, ਡਾਕਟਰ ਜਗਵੰਤ ਸਿੰਘ ਤੁਹਾਡਾ ਬਹੁਤ ਧੰਨਵਾਦ। ਅਸੀਂ ਸਾਰੇ ਪਹਿਲੂਆਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਅਖੀਰ ਵਿੱਚ ਚਰਚਾ ਵਿੱਚ ਇਹ ਨਿਕਲ ਕੇ ਆਇਆ ਕਿ ਅਵੇਅਰਨੈਸ ਡਰਾਈਵ ਹੈ ਜਿਹੜੀ ਬੜੀ ਅੱਛੀ ਹੈਗੀ ਆ, ਅਵੇਅਰਨੈਸ ਡਰਾਈਵ ਵੱਲ ਸਾਨੂੰ ਜਾਣਾ ਚਾਹੀਦਾ, ਅਵੇਅਰਨੈਸ ਸਾਨੂੰ ਹੋਣੀ ਵੀ ਚਾਹੀਦੀ ਹੈ, ਪਰ ਅਵੇਅਰਨੈਸ ਦੇ ਨਾਲ ਨਾਲ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਸਾਨੂੰ ਆਬੋ ਹਵਾ ਕੀ ਮਿਲ ਰਿਹਾ, ਸਾਨੂੰ ਜ਼ਮੀਨ 'ਤੇ ਕੀ ਮਿਲ ਰਿਹਾ, ਸਾਨੂੰ ਇਨਫਰਾਸਟ੍ਰਕਚਰ ਕੀ ਮਿਲਦਾ ਪਿਆ ਹੈਗਾ। ਜਦੋਂ ਹਸਪਤਾਲ ਜ਼ਿਆਦਾ ਖੁੱਲ੍ਹਣ ਲੱਗ ਪੈਣ ਅਤੇ ਸਪੋਰਟਸ ਸੈਂਟਰ ਆ ਜਿਹੜੇ ਉਹ ਘੱਟ ਖੁੱਲ੍ਹਣ, ਉਦੋਂ ਵੀ ਸਵਾਲ ਪੁੱਛਣੇ ਲਾਜ਼ਮੀ ਹੁੰਦੇ ਆ। ਜਦੋਂ ਤੁਹਾਡੀ ਸਿਹਤ ਖਰਾਬ ਹੋ ਜਾਵੇ ਅਤੇ ਜਦੋਂ ਤੁਹਾਨੂੰ ਮੋਟਾਪਾ ਚੜ੍ਹ ਜਾਵੇ, ਫਿਰ ਉਦੋਂ ਵੀ ਪੁੱਛਣਾ ਪੈਂਦਾ ਕਿ ਤੁਹਾਡਾ ਜਿਹੜਾ ਜੀਵਨ ਸ਼ੈਲੀ ਕਿਹੋ ਜਿਹੀ ਹੈਗੀ। ਜੀਵਨ ਸ਼ੈਲੀ ਉਦੋਂ ਵਿਗੜਦੀ ਹੈ ਜਦੋਂ ਤੁਹਾਨੂੰ ਸਾਹਮਣੇ ਕੋਈ ਮਕਸਦ ਨਜ਼ਰ ਨਹੀਂ ਆਉਂਦਾ ਗਾ। ਜੋ ਮਕਸਦ ਨਜ਼ਰ ਆਵੇ, ਜੀਵਨ ਸ਼ੈਲੀ ਨਹੀਂ ਵਿਗੜਦੀ ਗੀ। ਆਪਦੇ ਆਪ ਨੂੰ ਫਿੱਟ ਰੱਖੋ, ਇਹ ਪ੍ਰਧਾਨ ਮੰਤਰੀ ਮੋਦੀ ਲਈ ਜਾਂ ਭਾਰਤ ਲਈ ਜ਼ਰੂਰੀ ਨਹੀਂ ਹੈਗਾ, ਤੁਹਾਡੇ ਆਪਦੇ ਲਈ ਜ਼ਰੂਰੀ ਹੈਗਾ। ਰੋਜ਼ ਦੌੜਿਆ ਕਰੋ, ਜੇ ਦੌੜ ਨਹੀਂ ਸਕਦੇ ਸੈਰ ਕਰ ਲਿਆ ਕਰੋ, ਜੇ ਸੈਰ ਨਹੀਂ ਕਰ ਸਕਦੇ ਤਾਂ ਕਿਸੇ ਕੰਮ ਧੰਦੇ ਲਈ ਜਾਣ ਵੇਲੇ ਤੁਰ ਲਿਆ ਕਰੋ। ਜੇ ਤੁਰੋਗੇ ਨਹੀਂ ਤਾਂ ਤੁਸੀਂ ਫਿਰ ਅਨਫਿੱਟ ਤਾਂ ਜ਼ਰੂਰ ਹੋ ਜਾਵੋਗੇ। ਫਿੱਟ ਇੰਡੀਆ ਦਾ ਰੋਡ ਮੈਪ ਕੀ ਹੈਗਾ, ਇਸ ਨੂੰ ਸਮਝਣ ਲਈ ਪੋਲੀਟੀਕਲੀ ਸਮਝ ਵੀ ਜ਼ਰੂਰੀ ਹੈਗੀ ਹੈ। ਜੇ ਪੋਲੀਟੀਕਲ ਸਮਝ ਨਹੀਂ ਹੈਗੀ ਤਾਂ ਸ਼ਾਇਦ ਰੋਡ ਮੈਪ ਨੂੰ ਨਹੀਂ ਤੁਸੀਂ ਸਮਝ ਸਕਦੇ। ਇਸ ਨੂੰ ਪੋਲੀਟਿਕਸ ਨਾਲ ਨਹੀਂ ਜੋੜਨਾ ਚਾਹੀਦਾ, ਸਾਡੇ ਪੈਨਲ ਦੇ ਵਿੱਚ ਇਹ ਮੰਨਿਆ ਜਾ ਰਿਹਾ ਹੈਗਾ, ਪਰ ਇਸ 'ਤੇ ਪੋਲੀਟਿਕਸ ਹੋਵੇਗੀ, ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਹੋਵੇਗੀ। ਪਰ ਸਵਾਲ ਇਹ ਹੈਗਾ ਖਿਡਾਰੀ ਨੂੰ, ਨੌਜਵਾਨ ਨੂੰ, ਬੱਚੇ ਨੂੰ, ਜਿਹਨੇ ਪੜ੍ਹਨਾ ਲਿਖਣਾ ਸਿੱਖਣਾ ਗਰਾਊਂਡਾਂ 'ਚ ਜਾਣਾ, ਉਸ ਨੂੰ ਮਿਲੇਗਾ ਕਿ ਸਵਾਲ ਉਸਦਾ? ਅਤੇ ਇਹ ਸਵਾਲ ਅੱਜ ਇੱਥੇ ਹੀ ਖਤਮ ਨਹੀਂ ਹੋਵੇਗਾ, ਵਾਰ ਵਾਰ ਪੁੱਛਿਆ ਜਾਵੇਗਾ ਫਿਟ ਇੰਡੀਆ ਦਾ ਰੋਡ ਮੈਪ ਹੈ ਕੀ ਹੈ। ਬਹੁਤ ਧੰਨਵਾਦ।